कि मैं रहा तेरी तुरदा, मैं तुरदा ते राह बढ़ते, पानी खुद नहीं तय करता दिशा अपनी, जमीन की ढाल ते पानी की रफ्तार नाल मेरे तय करते, मैं रहा तेरी तुरदा, मैं तुरदा ते राह बढ़ते। मेरी मुरादा जी सरदार हरविंदर सिंह खुलका जी, और एक बार प्लीज स्टैंडिंग ओवेशन। वाहेगुरु जी का खालसा। मैं सब तो पहला आज बहुत ही धन्यवादी हाँ अपनी भैन का जेडे तुसी आए। मैं बेनती की वारी वारी के परिवार सहित आयो, देखो असी जी सियासत बदल जा रहे हैं ना, वो गुंडिया बदमाशा की नहीं, वो परिवार की सियासत लेके आनी है। तो आप सारे ने रल मिल के कट्ठे बैठना, कदे भी यह जहाँ माहौल नहीं कि जिते बीबिया आ भी ना सकन, नेड़े भी नहीं लग सकन, बिल्कुल यह जहाँ खत्म करना से। बहुत बहुत शुक्रिया, धन्यवाद कि तुसी आए। दूजा मैं धन्यवाद करदा मेरे छोटे वीर रणदीप सराय जी का, जिन्होंने मैनू आते ही उत्थे पार्लीमेंट के रिसेप्शन ऑर्गेनाइज की, उत्थे पार्लीमेंट के एम पीज नू बुला के ते उत्थे इन्होंने लंच होस्ट किया, जो कि उन्हें जो रंधावा तुहाडे सामने दस्सिया सी। थैंक यू सो मच। पंज सारे कट्ठे हो दो वजह, एक तो 1984 साढ़े दिल में लग्या होया, तो दूजा पंजाब का जो दुख आ वो साढ़े को सह नहीं जा रहा। 1984 एक ऐसा पीरियड है, एक ऐसा समा जो जिमें असी पहला घल्लूकारा तो दूजा घल्लूकारा इस तक नहीं ना भुले, तो यह तीजे घल्लूकारे भी असं भुल नहीं सकते, भुलेंगे नहीं। इस दिल्ली दिल्ली दे विच देश की राजधानी दे विच सरकारी अंकड़िया के मुताबिक 3000 सिखां नूं बुरी तरह बेरहमी दे नाल मारिया गया, और जिहड़ी इह 3000 की फिगर आ इह सरकार ने कोई अपने आप नहीं दित्ती। होम मिनिस्टर का बयान आया सी नवंबर के तीजे हफ्ते कि सारे इंडिया 650 सिखां दा कतल होया सारे इंडिया, जदों के सानू पता सी देखते सी इत्थे तां हजारां तो हजारां तां दिल्ली च ही आ, इह की कह रहा होम मिनिस्टर। साडी टीम ने जाके जगह जगह ते रीफ कैंपां च कॉलोनिया च घूम के उन्हां जगह ते जाके जिथे जिथे पीड़ित बैठे सी उन्हां कोलो एफीडेविट लाए। मिश्रा कमिश्नर अपॉइंट होया सी, ओ एफीडेविट लिया के मिश्रा कमिश्नर दे विच जमा कराए। उन्हां दिनां दे विच टौड़ा साहब दे कोल दा एमपी फ्लैट उन्होंने सानू दफ्तर बुलाउण लई दित्ता होया सी, माय ऑफिस दा इंचार्ज सी, ते ओ टीम दे विच ऐसे ऐसे मतलब के नौजवान अगे आए, कॉलेज दे यंग मुंडे लड़के लड़कियां, कई रिटायर्ड फौजी जिन्होंने कहा सानू दसो सेवा असी करते हैं, जाके इन्हां दे इलाकियां च यह भगत सज्जन कुमार टाइटल दे करके गुंडिया के इलाकियां च जा जाके एफीडेविट करवा के आए इतों, ते असी ओदे बेस दे उत्ते लिस्ट बनाई दिल्ली दिल्ली दे विच 4000 सिखां नू दे मारन दी। जस्टिस मिश्रा मजबूर हो गया सरकार नू डायरेक्ट किया कि लिस्ट वेरीफाई करो, और लिस्ट वेरीफाई करन तो मगरों 1987 अगस्त विच 3 साल बाद जाके सरकारी अंकड़ा आया कि यह तो एग्जैक्ट फिगर 2733 सिख इतने मारे गए। मैं वी आर टॉकिंग ऑफ ए डेमोक्रेसी जिस दे विच 3 साल यही नहीं पता कि राजधानी दे विच किन्ने नागरिक मारे गए, 3 साल तो मगरों फिक्र आ रही है।
ਜੇ ਉਹ ਨੌਜਵਾਨ ਲੜਕੇ ਲੜਕੀਆਂ ਨੇ ਇੰਨੀ ਮਿਹਨਤ ਨਾ ਕੀਤੀ ਹੁੰਦੀ ਤਾਂ ਸ਼ਾਇਦ ਇਹ ਅੰਕੜਾ ਵੀ ਸਾਡੇ ਸਾਹਮਣੇ ਨਹੀਂ ਸੀ ਆਉਣਾ। ਉਹੀ ਉਹ ਰਹਿਣਾ ਸੀ ਜਿਹੜਾ ਕਿ ਸਿੱਧਾ 650-700 ਤੇ ਹੀ, ਇਹ ਵੀ ਨਹੀਂ ਸੀ ਸਾਡੇ ਸਾਹਮਣੇ ਆਉਣਾ। ਇਹ ਉੱਥੇ ਜਿਹੜਾ ਮੇਨ ਮੁੱਖ ਲੀਡਰ ਸੀਗਾ HKL ਭਗਤ, ਉੱਥੋਂ ਡਾਇਰੈਕਸ਼ਨ ਤਾਂ ਓਬਵੀਅਸਲੀ ਰਾਜੀਵ ਗਾਂਧੀ ਦੀਆਂ ਸੀਗੀਆਂ, ਪਰ ਐਕਚੁਅਲ ਉੱਥੇ ਐਗਜ਼ੀਕਿਊਟ ਕਰਨ ਵਾਲਾ ਸੀਗਾ HKL ਭਗਤ। ਇਹ ਸੱਜਣ ਕੁਮਾਰ ਦੇ ਟਾਈਟਲ ਤਾਂ ਉਹਦੇ ਚਮਚੇ ਸੀ। ਭਗਤ ਦੇ ਨੇ ਮਿਸ਼ਰਾ ਕਮਿਸ਼ਨ ਦੇ ਅੱਗੇ 2200 ਐਫੀਡੇਵਿਟ ਫਾਈਲ ਕਰਵਾਤੇ ਲੋਕਾਂ ਤੋਂ, ਵਿੱਚੋਂ ਕਈ ਸਿੱਖਾਂ ਤੋਂ ਵੀ, ਕਿ ਜੀ ਸਾਨੂੰ ਤਾਂ ਭਗਤ ਜੀ ਨੇ ਬਚਾਇਆ, ਮੌਤ ਸਵੇਰੇ ਕਰਦੇ ਉੱਤੇ ਅਟੈਕ ਕਰ ਰਿਹਾ ਸੀ, ਭਗਤ ਜੀ ਨੇ ਸਾਨੂੰ ਬਚਾਇਆ। ਇਹ ਬੜੀ ਵੱਡੀ ਚਾਲ ਸੀ ਕਿ ਇਹਨੂੰ ਇੱਥੇ ਖਤਮ ਕਰ ਦਿਓ ਸਾਰਾ, ਸਾਰੇ ਲੀਡਰਾਂ ਨੂੰ ਕਹਿ ਜੀ ਇਹਨੇ ਤਾਂ ਸਿੱਖਾਂ ਨੂੰ ਬਚਾਇਆ, ਜੀ ਮਾਰਨ ਵਾਲਿਆਂ 'ਚ ਕਿੱਥੋਂ ਸੀ। ਉਹ ਮਿਸ਼ਰਾ ਜਸਟਿਸ ਮਿਸ਼ਰਾ ਸੁਪਰੀਮ ਕੋਰਟ ਦਾ ਜੱਜ ਸੀ, ਪਰ ਉਹ ਵੀ ਉਸਨੇ ਵੀ ਬੜੀ ਬੇਈਮਾਨੀ ਕੀਤੀ ਜਦੋਂ ਉਹਨਾਂ ਐਫੀਡੇਵਿਟਾਂ ਦੇ ਵਿੱਚੋਂ ਉਹਨੇ ਕੁਛ ਗਵਾਹਾਂ ਗਵਾਹ ਬਣਾਏ ਆਪਣੇ ਕੋਰਟ ਦੇ ਵਿੱਚ, ਤੇ ਸ਼ਾਮ ਨੂੰ 5 ਵਜੇ ਸਾਨੂੰ ਐਫੀਡੇਵਿਟ ਦੀ ਕਾਪੀ ਦਿੱਤੀ ਜਾਂਦੀ ਸੀ, ਪਹਿਲਾਂ ਕਾਪੀ ਨਹੀਂ ਦਿੱਤੀ। ਅਗਲੇ ਦਿਨ ਗਵਾਹ ਨੇ ਪੇਸ਼ ਹੋਣਾ ਸੀ ਤੇ ਗਵਾਹ ਨੂੰ ਕ੍ਰੋਸ ਐਗਜ਼ਾਮਨ ਕਰਨਾ ਸੀ। ਸ਼ਾਮ ਨੂੰ 5 ਵਜੇ ਕਾਪੀ ਮਿਲਦੀ ਸੀ, 6 ਵਜੇ ਮੇਰੇ ਦਫ਼ਤਰੋਂ ਟੀਮਾਂ ਨਿਕਲਦੀਆਂ ਸੀ। ਇੱਕ ਉਹਦੇ 'ਚ ਲੜਕੀ ਸੀ ਜਤਿੰਦਰ ਕੌਰ ਲਾਲ, ਇੱਕ ਯੰਗ ਲੜਕਾ ਸੀ ਗੁਰਵਿੰਦਰਪਾਲ ਸਿੰਘ। ਉਹ ਜਾ ਕੇ ਭਗਤ ਦੇ ਸੱਜਣ ਕੁਮਾਰ ਦੇ ਇਲਾਕਿਆਂ ਦੇ ਵਿੱਚ ਜਾ ਕੇ ਪੂਰੀ ਇਨਫੋਰਮੇਸ਼ਨ ਲੈ ਕੇ ਆਉਂਦੇ ਸੀ। ਉਹ ਐਫੀਡੇਵਿਟ 'ਚ ਲਿਖਿਆ ਹੁੰਦਾ ਸੀ ਕਿ ਮੇਰੇ ਸਾਡੇ ਇਲਾਕੇ ਨੂੰ ਸਾਰੇ ਨੂੰ ਭਗਤ ਨੇ ਬਚਾਇਆ। ਇਹ ਜਾ ਕੇ ਟੀਮਾਂ ਸਾਰਾ 3-3-4-4 ਘੰਟੇ ਉੱਥੇ ਏਰੀਏ 'ਚ ਸਾਰਾ ਸਰਵੇ ਕਰਕੇ ਰਾਤ ਨੂੰ 11 ਵਜੇ ਤੱਕ ਦਫ਼ਤਰ ਆਉਂਦੇ ਸੀ ਪੂਰਾ ਨਕਸ਼ਾ ਬਣਾ ਕੇ। ਜੇ ਕਿਸੇ ਸਿੱਖ ਨੇ ਜਗਤਾਰ ਸਿੰਘ ਨੇ ਕਿਹਾ ਸਾਡੇ ਇਲਾਕੇ ਨੂੰ ਬਚਾਇਆ ਤਾਂ ਨਕਸ਼ਾ ਸਾਡੇ ਕੋਲੇ ਹੁੰਦਾ ਸੀ ਅਗਲੇ ਦਿਨ ਕਿ ਤੇਰੇ ਘਰ ਤੋਂ 4 ਘਰ ਛੱਡ ਕੇ ਇੱਕ ਸਿੱਖ ਨੂੰ ਮਾਰਿਆ, ਤੇਰੀ ਪਿਛਲੀ ਗਲੀ ਦੇ ਵਿੱਚ ਘਰ ਜਲਾਇਆ, ਤੇਰੇ ਤੁਹਾਡੀ ਮਾਰਕੀਟ 'ਚ 10 ਦੁਕਾਨਾਂ ਜਲਾਈਆਂ। ਉਸ ਤਰ੍ਹਾਂ ਉਹਨਾਂ ਨੂੰ ਪੁੱਛ ਕੇ ਸਾਰਿਆਂ ਨੂੰ ਝੂਠੇ ਸਾਬਤ ਕੀਤਾ। ਔਰ ਇਹ ਯੰਗ ਲੜਕੇ ਤੇ ਲੜਕੀਆਂ ਦਾ ਇੰਨਾ ਵੱਡਾ ਰੋਲ ਆ, ਉਹਨਾਂ ਦਿਨਾਂ ਵਿੱਚ 1985 ਦੀ ਗੱਲ ਕਰਦਾ, ਉਹ ਜਤਿੰਦਰ ਕੌਰ ਲਾਲ ਇੱਕ ਵਾਰੀ ਇੱਕ ਕਿਸੇ ਘਰੇ ਚਲੀ ਗਈ ਦੇਖ ਕੇ ਪੁੱਛਣ, ਕਿਉਂਕਿ ਉਹਦਾ ਐਫੀਡੇਵਿਟ ਸੀ। ਜਦੋਂ ਅੰਦਰ ਗਈ ਤੇ ਜਾ ਕੇ ਦੇਖਿਆ ਵੱਡੀ ਸਾਰੀ ਭਗਤ ਦੀ ਫੋਟੋ ਲੱਗੀ ਵੀ, 4-5 ਭਗਤ ਦੀਆਂ ਨਾਲ ਨਾਲ ਦੀਆਂ ਫੋਟੋਆਂ ਲੱਗੀਆਂ। ਉਹ ਸੀ ਤੇ ਉਹਦੇ ਨਾਲ ਇੱਕ ਹੋਰ ਮੁੰਡਾ ਲੜਕਾ ਸੀ। ਜਦੋਂ ਉਹਨਾਂ ਨੇ ਦੇਖਿਆ ਉੱਥੋਂ ਨਿਕਲ ਕੇ ਭੱਜੇ, ਉਹ ਪਿੱਛੇ ਉਹਦੇ ਆਏ, ਰੁਕੋ ਰੁਕੋ ਰੁਕੋ, ਉਹ ਭੱਜ ਕੇ ਗਲੀ ਕ੍ਰੋਸ ਕਰਕੇ ਨਿਕਲ ਗਏ। ਉਹ ਕਹਿੰਦੇ ਨਹੀਂ ਇਹਨਾਂ ਤਾਂ ਸਾਨੂੰ ਜਿੰਦਾ ਨਹੀਂ ਛੱਡਦਾ। ਔਰ ਉਹ ਬੰਦਾ ਸੀ ਜਿਸ ਦੇ ਘਰ ਦਾ ਹੀ ਕਾਲਾ ਬਲਵਿੰਦਰ ਸਿੰਘ, ਜਿਸ ਜੋ ਭਗਤ ਦਾ ਖਾਸੋ ਖਾਸ ਬੰਦਾ, ਤੇ ਉਸੇ ਦੇ ਕਰਕੇ ਭਗਤ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਸੀ। ਉਸੇ ਬਲਵਿੰਦਰ ਸਿੰਘ ਦੇ ਲੜਕੇ ਨੂੰ ਸ਼ੀਲਾ ਦੀਕਸ਼ਿਤ ਦੀ ਸਰਕਾਰ ਦੇ ਵਿੱਚ ਮੰਤਰੀ ਬਣਾਇਆ ਹੋਇਆ ਸੀ, ਅਰਵਿੰਦਰ ਸਿੰਘ ਲਵਲੀ। ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਜੀ ਸਾਨੂੰ ਉੱਥੇ ਸਿੱਖ ਫੇਸ ਚਾਹੀਦਾ, ਸਿੱਖ ਮੰਤਰੀ ਚਾਹੀਦਾ, ਉਹ ਚੁੱਕੇ ਆ ਜਿਹੜੇ ਬਿਠਾ ਦਿੰਦੇ ਆ, ਅਸੀਂ ਉਹਦੀ ਪੱਗ ਦੇਖ ਕੇ ਖੁਸ਼ ਹੋ ਜਾਂਦੇ, ਉਹਦੇ ਪਿੱਛੇ ਕੀ ਕੁਛ ਆ ਭਾਈ, ਅੱਜ ਸਾਨੂੰ ਪਰਵਾਹ ਹੀ ਨਹੀਂ ਹੁੰਦੀ। ਇਹ ਬੰਦ ਕਰ ਦਿਓ ਕਰਨਾ, ਸਾਨੂੰ ਆਪਣੇ ਇਸ਼ੂ ਚਾਹੀਦੇ ਆ, ਉਹ ਸ਼ਕਲਾਂ ਨਹੀਂ ਚਾਹੀਦੀਆਂ। ਇਹਨਾਂ ਦੀਆਂ ਬੜੀਆਂ ਬੜੀਆਂ ਕਹਾਣੀਆਂ ਨੇ, ਮੈਂ ਤੁਹਾਨੂੰ ਗੱਲ ਹੋਰ ਦੱਸਦਿਆਂ। ਉਹੀ ਉਹ ਯੰਗ ਮੁੰਡੇ ਤੇ ਕੁੜੀਆਂ ਜਿਹੜੇ ਉਦੋਂ ਨਾਲ ਆਏ ਸੀ ਨਾ, ਦਿਨ ਰਾਤ ਕੰਮ ਕੀਤਾ ਜਿਨ੍ਹਾਂ ਨੇ, ਜਦੋਂ ਮਿਸ਼ਰਾ ਕਮਿਸ਼ਨ ਖਤਮ ਹੋਇਆ ਸਾਰੇ ਆਪੋ ਆਪਣੇ ਕਾਰੋਬਾਰਾਂ 'ਚ ਲੱਗ ਗਏ, ਸਭ ਆਪੋ ਆਪਣੇ ਕਾਰੋਬਾਰਾਂ 'ਚ ਲੱਗ ਗਏ। ਉਹ ਜਤਿੰਦਰ ਕੌਰ ਲਾਲ ਇੱਕ ਸਕਸੈਸਫੁਲ ਬਿਜ਼ਨਸ ਵੁਮੈਨ ਹੈ, ਅੱਜ ਉਹ ਗੁਰਵਿੰਦਰਪਾਲ ਸਿੰਘ ਦਾ ਆਪਣਾ ਬੜਾ ਤਕੜਾ ਬਿਜ਼ਨਸ ਹੈ,
ਕਿਸੇ ਨੇ ਆ ਕੇ ਪੋਲਿਟਿਕਸ ਨਹੀਂ ਕੀਤੀ, ਕਿਸੇ ਨੇ ਪ੍ਰਧਾਨਗੀਆਂ ਨਹੀਂ ਮੰਗੀਆਂ, ਕਿਸੇ ਨੇ ਗੁਰਦੁਆਰਿਆਂ ਦੀਆਂ ਚੌਧਰਾਂ ਨਹੀਂ ਮੰਗੀਆਂ। ਇਹ ਆ ਕੌਮ ਸਾਡੇ ਨਾਲ ਜਿਹੜੇ ਕਈ ਆਰਮੀ ਅਫਸਰ ਰਿਟਾਇਰ ਸਰਦਾਰ ਲੱਗੇ ਹੋਏ ਸੀ, ਉਹਨਾਂ ਚੋਂ ਇੱਕ ਸੀਗਾ ਵਿੰਗ ਕਮਾਂਡਰ ਆਰ ਐਚ ਛਤਵਾਲ। 1 ਅਕਤੂਬਰ ਨੂੰ ਰਿਟਾਇਰ ਹੋਏ ਸੀ, 1 ਨਵੰਬਰ ਨੂੰ ਇਹ ਵਾਕਿਆ ਵਰਸ ਗਿਆ। ਉਹਨਾਂ ਨੇ ਕੋਈ ਨੌਕਰੀ ਨਹੀਂ ਲਈ ਇਸ ਤੋਂ ਮਗਰੋਂ, 1 ਨਵੰਬਰ ਬਲਕਿ 4-5 ਦਿਨ ਤਾਂ ਬਾਹਰ ਨਹੀਂ ਨਿਕਲ ਸਕਦੇ, 7 ਨਵੰਬਰ ਤੋਂ ਉਹਨਾਂ ਨੇ ਰਿਲੀਫ ਕੈਂਪਾਂ ਜਾਣਾ ਸ਼ੁਰੂ ਕਰਤਾ। 7 ਨਵੰਬਰ ਤੋਂ ਲੈ ਕੇ ਲਗਾਤਾਰ ਰਿਲੀਫ ਕੈਂਪਾਂ 'ਚ ਜਾ, ਇਹ ਯਤੀਮ ਬੱਚਿਆਂ ਦੇ ਵਾਸਤੇ ਕੰਮ ਕਰ, ਜਨਰਲ ਅਰੋੜਾ ਦੀ ਸੰਸਥਾ ਸਿੱਖ ਫੋਰਮ ਦੇ ਨਾਲ ਲਾ ਕੇ ਕੰਮ ਕਰ, ਸਾਡੀ ਜਿਹੜੀ ਜਦੋਂ ਇਹ ਮਿਸ਼ਰਾ ਕਮਿਸ਼ਨ ਦੇ ਵਿੱਚ ਆ ਕੇ ਸਾਰੇ ਐਫੀਡੇਵਿਟਾਂ ਦਾ ਕੰਮ ਦੇਖ। ਸਾਰੀ ਜ਼ਿੰਦਗੀ ਉਹ ਇਸੇ ਕੰਮ ਦੇ ਉੱਤੇ ਲੱਗੇ ਰਹੇ। ਔਰ ਹੁਣ ਦੋ ਸਾਲ ਪਹਿਲਾਂ ਉਹਨਾਂ ਦੀ ਡੈਥ ਹੋਈ ਆ। ਅਖੀਰ ਤੱਕ ਹਸਪਤਾਲ 'ਚ ਵੀ ਉਹਨਾਂ ਦੇ ਬੇਟੇ ਨੇ ਕਿਹਾ ਕਿ ਇਹੋ ਗੱਲਾਂ ਕਰ ਰਹੇ ਸੀ, ਉਹ ਮੇਰਾ ਉੱਥੇ ਪਿਆ ਰਿਕਾਰਡ, ਉਹ ਜਾ ਕੇ ਫੁਲਕਾ ਜੀ ਨੂੰ ਦੇ ਦੇਣਾ, ਉਹ ਉੱਥੇ ਪਿਆ ਤਾਂ ਕਿ ਇਹ ਜਿਹੜੇ ਬੱਚਿਆਂ ਨੂੰ ਅਸੀਂ ਐਜੂਕੇਸ਼ਨ ਦੇ ਜਿਹੜਾ ਮੈਂ ਕਰ ਰਿਹਾ ਉਹ ਹੁੰਦੀ ਰਹੇ। ਕਦੇ ਕੋਈ ਚਾਦਰ ਨਹੀਂ ਮੰਗੀ, ਕਦੇ ਕੋਈ ਇਲੈਕਸ਼ਨ ਨਹੀਂ ਲੜੇ। ਇੱਕ ਹੋਰ ਸਾਡੇ ਨਾਲ ਸੀਗੇ ਕਾਊਂਡਰ ਸੂਦ, ਜਗਮੋਹਨ ਸਿੰਘ ਸੂਦ। ਉਹਨਾਂ ਦੇ ਜ਼ਰੀਏ ਸਾਨੂੰ ਇੱਕ ਐਸੀ ਇਨਫੋਰਮੇਸ਼ਨ ਮਿਲੀ ਜਿਹੜਾ ਕਿ ਪੂਰੀ ਦੀ ਪੂਰੀ ਇਹਨਾਂ ਦੀ ਸਾਜ਼ਿਸ਼ ਸੀਗੀ ਕਿ ਇਹਨੂੰ ਇਹ ਸ਼ੋਅ ਕਰ ਦਿਓ ਕਿ ਇਹ ਤਾਂ ਸਪੋਂਟੇਨੀਅਸ ਸੀ। ਲੋਕਾਂ ਨੂੰ ਗੁੱਸਾ ਆਇਆ, ਇੰਦਰਾ ਗਾਂਧੀ ਮਾਰੀ ਗਈ, ਲੋਕ ਇੰਦਰਾ ਗਾਂਧੀ ਨੂੰ ਪਿਆਰ ਕਰਦੇ ਸੀ, ਉਹਨਾਂ ਨੂੰ ਗੁੱਸਾ ਆਇਆ, ਉਹਨਾਂ ਨੇ ਸਿੱਖਾਂ ਨੂੰ ਮਾਰਤਾ। ਉਹ ਐਸੀ ਇਨਫੋਰਮੇਸ਼ਨ ਕੱਢ ਕੇ ਲਿਆਏ ਜਿਹਨੇ ਇਹ ਪੂਰੇ ਦੇ ਪੂਰੇ ਸਰਕਾਰੀ ਪ੍ਰੋਪੋਗੰਡਾ ਨੂੰ ਪੰਕਚਰ ਕਰਤਾ। ਸਰਕਾਰ ਨੇ ਆ ਕੇ ਮਿਸ਼ਰਾ ਕਮਿਸ਼ਨ ਦੇ ਅੱਗੇ ਜਵਾਬ ਦਿੱਤਾ ਸੀ ਕਿ ਆਰਮੀ ਬਣਾਈ ਗਈ, ਫੈਸਲਾ ਲਿਆ ਆਰਮੀ ਬਣਾਉਣ ਦਾ 1 ਨਵੰਬਰ ਸ਼ਾਮ ਨੂੰ। ਆਰਮੀ ਵਿੱਚ ਦਿੱਲੀ ਦੇ ਵਿੱਚ ਹੈ ਨਹੀਂ ਸੀ, ਬਾਹਰੋਂ ਆਰਮੀ ਨੂੰ ਬੁਲਾਇਆ, 2 ਤਰੀਕ ਨੂੰ ਆਰਮੀ ਪਹੁੰਚੀ ਤੇ ਆਰਮੀ ਨੂੰ ਡਿਪਲੋਏ ਕੀਤਾ, 3 ਤਰੀਕ ਨੂੰ ਇਹ ਕਤਲੇਆਮ ਅਸੀਂ ਬੰਦ ਕਰਤਾ। ਇਟ ਇਜ਼ ਸੋ ਸਿੰਪਲ, ਇਟਸ ਏ ਅਰਥਮੈਟਿਕ ਫਾਰਮੂਲਾ ਕਿ ਹੈ ਨਹੀਂ ਸੀ ਆਰਮੀ, ਅਸੀਂ ਲਗਾਈ ਤੇ ਬੰਦ ਕਰਤੀ। ਪਰ ਰਿਐਲਿਟੀ ਕੁਛ ਹੋਰ ਹੀ ਸੀ। ਸਾਡੇ ਕੋਲ ਇੱਕ ਐਫੀਡੇਵਿਟ ਆਇਆ, ਉਹ ਸਰਦਾਰ ਜੀ ਨੇ ਕਿਹਾ ਕਿ ਸਫਦਰਜੰਗ ਇਨਕਲੇਵ 'ਚ ਮੇਰਾ ਘਰ ਸੀ, ਸਾਡੇ ਘਰ ਨੂੰ ਆ ਕੇ ਮੌਬ ਨੇ ਅੱਗ ਲਗਾ ਦਿੱਤੀ, ਤੇ ਮੌਬ ਨੇ ਅੱਗ ਲਗਾ ਦਿੱਤੀ ਤੇ ਅਸੀਂ ਸੋਚਿਆ ਵੀ ਬਸ ਹੁੰਦਾ ਗਾਇਕ ਖਤਮ, ਡਰਾਇੰਗ ਰੂਮ ਜਾਣ ਲੱਗ ਗਿਆ ਸੀ, ਪਿਛਲੇ ਪਾਸੇ ਅਸੀਂ ਕੱਚਲ ਨਿਕਲ ਗਏ ਸੀ ਤੇ ਉਧਰੋਂ ਆਰਮੀ ਦਾ ਟਰੱਕ ਆ ਗਏ। ਜੋ ਆਰਮੀ ਦਾ ਟਰੱਕ ਆ ਗਏ, ਮੌਬ ਦੇਖ ਕੇ ਉਹਨਾਂ ਨੂੰ ਭੱਜ ਗਿਆ ਤੇ ਉੱਥੇ ਮੌਬ ਦੇ ਨਾਲ 2 ਪੁਲਿਸ ਵਾਲੇ ਵੀ ਸੀ, ਉਹ ਖੜੇ ਰਹੇ। ਉਹ ਆਰਮੀ ਵਾਲਿਆਂ ਨੂੰ ਕਹਿੰਦੇ ਯਹਾਂ ਪੇ ਕੋਈ ਨਹੀਂ ਹੈ, ਘਰ ਖਾਲੀ ਹੈ, ਅਬ ਜਾਓ। ਕਹਿੰਦੇ ਜੋ ਆਰਮੀ ਤੁਰਨ ਲੱਗੀ ਤਾਂ ਅਸੀਂ ਪੈਦਰੋਂ ਰੌਲਾ ਪਾਉਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਸਾਨੂੰ ਲਿਜਾ ਕੇ ਛੱਡਿਆ। ਉਹਨੇ ਕਿਹਾ ਉਹਦਾ ਜਿਹੜਾ ਉਹਦਾ ਕਮਾਂਡਿੰਗ ਅਫਸਰ ਸੀ ਉਹ ਇੱਕ ਸਰਦਾਰ ਸੀ, ਸੰਧੂ ਸੀ ਉਹਦਾ ਨਾਮ। ਅਸੀਂ ਫਿਰ ਲੱਭਣਾ ਸ਼ੁਰੂ ਕੀਤਾ ਵੀ ਇਹ ਆਰਮੀ ਕਿੱਥੋਂ ਆਈ। ਮੈਂ ਉਹ ਕਾਊਂਟਰ ਸੂਦ ਨੂੰ ਕਿਹਾ, ਉਹ ਮਿਲਟਰੀ ਇੰਟੈਲੀਜੈਂਸ ਦੇ ਵਿੱਚ ਕੰਮ ਕਰਦੇ ਸੀ, ਮੈਂ ਪਹਿਲਾਂ ਉਹਦੇ ਹੁਣ ਤਾਂ ਰਿਟਾਇਰ ਹੋਏ ਸੀ, ਪਹਿਲਾਂ ਰਹੇ ਸੀ, ਮੈਂ ਕਿਹਾ ਇਨਫੋਰਮੇਸ਼ਨ ਕੱਢੋ। ਉਹ ਲੱਗੇ ਰਹੇ ਮਹੀਨਾ ਕੁ ਦੀ ਮਿਹਨਤ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਕਿਸੇ ਬੰਦੇ ਨੂੰ ਬੁਲਾਉਣਾ। ਉਸਨੇ ਕਿਹਾ ਉਹ ਸਿੱਧੀ ਡਾਇਰੈਕਟ ਇਨਫੋਰਮੇਸ਼ਨ ਤੁਹਾਨੂੰ ਦਊਗਾ, ਔਰ ਪਰ ਬਹੁਤ ਹੀ ਸੈਂਸਿਟਿਵ ਆ ਤੇ ਇਹ ਕੌਨਫੀਡੈਂਸ਼ੀਅਲ ਰੱਖਣਾ। ਉਹਨਾਂ ਨੇ ਪਲਾਨ ਕੀਤਾ ਕਿਉਂਕਿ ਮੇਰੇ ਹਮੇਸ਼ਾ ਪਿੱਛੇ ਇੰਟੈਲੀਜੈਂਸ ਹੁੰਦੀ ਸੀ, ਜਿੱਥੇ ਮੈਂ ਜਾਂਦਾ ਸੀ ਪਿੱਛੇ ਹੁੰਦੇ ਸੀ, ਮੈਨੂੰ ਪਤਾ ਸੀ, ਪਰ ਪਰਵਾਹ ਨਹੀਂ ਸੀ, ਕਰ ਦੋ ਜੋ ਕਰਨਾ। ਪਰ ਉਸ ਬੰਦੇ ਨੂੰ ਅਸੀਂ ਰਿਸਕ ਵਿੱਚ ਨਹੀਂ ਸੀ ਪਾਉਣਾ ਚਾਹੁੰਦੇ। ਉਹਨਾਂ ਨੇ ਪਲਾਨ ਕੀਤਾ, ਮੈਨੂੰ ਕਨੌਟ ਪਲੇਸ ਇੱਕ ਰੈਸਟੋਰਾਂ 'ਚ ਉਹਨਾਂ ਨੇ ਕਿਹਾ ਪਹੁੰਚੋ, ਮੈਂ ਜਾ ਕੇ ਆਪਣੀ ਉੱਥੇ ਰੈਸਟੋਰਾਂ 'ਚ ਗਿਆ। ਉਹਨਾਂ ਨੇ ਰੈਸਟੋਰਾਂ ਪਹਿਲਾਂ ਸਰਵੇ ਕਰਕੇ ਦੇਖਿਆ ਸੀ ਜਿਹਦਾ ਗੇਟ ਪਿਛਲੇ ਪਾਸੇ ਸੀ, ਮੈਨੂੰ ਰੈਸਟੋਰਾਂ 'ਚ ਵੜਦੇ ਸਾਰੀ ਪਿਛਲੇ ਗੇਟ ਤੋਂ ਲੰਘ ਕੇ ਦੂਜੀ ਗੱਡੀ 'ਚ ਬਿਠਾ ਕੇ ਇੱਕ ਹੋਰ ਜਗ੍ਹਾ 'ਤੇ ਜਾ ਕੇ ਗੱਡੀ ਚੇਂਜ ਕਰਕੇ ਘੁਮਾ ਘੁੰਮ ਕੇ ਜਾ ਕੇ ਮੈਨੂੰ ਇੱਕ ਸਰਕਾਰੀ ਜੋ ਘਰ ਸਨ, ਬੰਗਲੋ ਸਨ, ਉਹਨਾਂ ਦੇ ਵਿੱਚ ਲੈ ਗਏ ਅਤੇ ਉਹਨਾਂ ਨੇ ਕਿਹਾ
कि ये इस अफसर का बंगला नहीं है, तो तुम इनफॉर्मेशन पूछो, अफसर का नाम ना पूछो। इतों तक दहशत से जो मैं उसे गया जाके गल की, वह ब्रिगेडियर साहब आर्मी हैडक्वार्टर के पोस्टर सन, और ब्रिगेडियर साहब ने जो दसिया वह कहते 31 अक्तूबर इंदिरा गांधी की डैथ तो बाद स्टेट मिनिस्टर डिफेंस के पी सिंह दियो उसने आर्मी चीफ को बुलाया तो कहा कि दिल्ली के कितनी आर्मी है। आर्मी चीफ ने कहा 5000। वह कहता 5000 घट है, आर्मी बुला के रखो, आर्मी की सानू कोई पता नहीं कदों जरूरत पैगी, इमीजिएटली कॉल द आर्मी। ये तकरीबन दोपहर की गल है 31 अक्तूबर की। आर्मी चीफ ने नियरेस्ट जो आर्मी कंटोनमेंट है वह है मेरठ, मेरठ उन्हें मैसेज भेजता कि इमीजिएटली डिस्पैच करो। एक आर्मी का यूनिट एक्सरसाइज तो वापस आया सी, अजे उन्होंने अनपैक भी नहीं किया। जिहड़ा उत्थों दा जनरल सी उन्हें सोचा कि एमरजेंसी आ, उन्हें उस यूनिट को कहता कि तुसी जाओ दिल्ली नू कूच कर दो, और वो यूनिट सी 15 सिख एलआई सिख लाइट इनफेंट्री। उहदा कमांडिंग ऑफिसर छुट्टी दे सी, ते उहदा जो मेजर संधु मेजर जे एस संधु उस यूनिट तो कमांड कर रहे सी, वह तकरीबन 7-8 बजे दिल्ली के बॉर्डर से पहुंच गए। दिल्ली के बॉर्डर से उन्होंने रोक लिया गया, उन्होंने एंटर नहीं कर दिता दिल्ली में, उत्थे रोक लिया गया। इन्हों घबरा गए, हथ पैर नहीं पै गए, सिख आर्मी कितों आ गई। जिस एरिए तो उन्होंने निकल के कंटोनमेंट जाना सी, ऑल इंडिया इंस्टीट्यूट ऑफ मैडिकल साइंस का एरिया, उस एरिया दे विच ही उस दिन दिल्ली दे विच इन्होंने जो वायलेंस की, जो अगां लगाइया, वो सिर्फ उही एरिया सी, बाकी दिल्ली च नहीं सी कुछ हो रहा। जे वो सिख आर्मी उत्थों की लंघ भी जाती ना, किसी की जरूरत भी नहीं सी कि किसी को मार जा किसी को अग लगा। इन्होंने रात को 1 बजे तक उन्होंने बॉर्डर पर रखा, 1 बजे उन्होंने भेज दिता कि तुसी कंटोनमेंट जाओ। अगले दिन सवेरे उन्होंने कहा कि तुसी रैकी करो, रैकी का मतलब एरिया बचा लो। उन्होंने कहा दौला कुआं तो लैके आश्रम तक तुसी रैकी करो, वो जिथे उस इलाके जिसे 31 अक्तूबर बड़ा अग्गा लगाई सी, वायलेंस हुई सी 1 नवंबर उसे कुछ भी नहीं होया। असी बड़े हैरान कि यह किमें, वो बाद च पता चलिया कि इस सिख आर्मी जो फिरती सी किसी जरूरत नहीं सी किसी की नेड़े भी लग गए। और जदों ये जो सरदार जी ने सानू एफिडेंट दिता सी उहदे घर दा चलाउण दा, और जो मेजर संधु ने उतों अग निकलती देखी उहदे घर वल नू जा रहा सी, तां रस्ते विच उहनू एक आदमी मिलिया, उसने वाइट अंबेसडर ऑफिशियल कार दे विच उसने आके अपनी कार अगे लगा के रोक लिया, अपने आप को आइडेंटिफाई किया कि मैं इंटेलीजेंस का इंचार्ज है इस एरिए का, अपना आई कार्ड दिखाया, तो उसने कहा आर्मी को ऑर्डर नहीं है इतने आने का, तो तुम इतने की कर रहे हो। तो मेजर संधु ने कहा बे मैनू जो कहा गया रैकी कर रहा, मैं रैकी कर रहा, क्या फिर रैकी करो, तुसी किसे घर के अंदर नहीं जा सकते, जाओ तुसी जाके किसी को बचा नहीं सकते, तुहानू कोई ऑर्डर नहीं है किसी को बचाने का। उसने कहा घर में अग लगी है, मैं जाके बचाना। ऑफिसर ने अपनी गड्डी अगे लगा ली, कहता मैं तुहानू नहीं जान दूंगा। इसने अपने जवानों को कहा टेक पोजिशन, और जवानों ने घुमा लिया बंदूकों जो वाल की ना उसकी कार वाल, वो कार लेके भजिया उतों। इन्होंने जाके उस परिवार को बचाया, पर होया कि उत्ते 1 घंटे बाद ऑर्डर आ गया मेजर संधु नू, रिपोर्ट टू द कंटोनमेंट। कंटोनमेंट उन्होंने बुला लिया, कंटोनमेंट जाते हुए जाते सार उन्होंने कहा कन्फाइन टू बैरिक्स, और उन्होंने आर्म्स लेके रख दे। ये हाल 3 दिन उदू बाद जिन्नी देर वायलेंस चलती रही उत्थे उन्होंने बैरिक्स तो बंद करके रखिया, बाहर नहीं निकल दिता। हुण इत्थे बहुत वड्डा इत्थे जदों असीं ये इनफॉर्मेशन लिया के मिश्रा कमिश्न दित्ती, इत्थों सीधी इनवॉल्वमेंट हुंदी सी
ਪ੍ਰਾਈਮ ਮਿਨਿਸਟਰ ਦੇ ਆਫਿਸ ਦੀ ਤੇ ਨਾਲ ਇੰਟੈਲੀਜੈਂਸ ਏਜੰਸੀਆਂ ਦੀ ਸਿੱਧਾ ਇੱਥੋਂ ਸ਼ੋਅ ਹੁੰਦਾ ਸੀ ਇੰਟੈਲੀਜੈਂਸ ਏਜੰਸੀਆਂ ਕਸਲੇਮ ਕਰਾ ਰਹੀਆਂ ਸੀ ਤੇ ਇੱਕ ਆਰਮੀ ਨੂੰ ਦੇ ਯੂਨਿਟ ਨੂੰ ਕਨਫਾਈਨ ਕਰਨ ਦਾ ਹੁਕਮ ਕੌਣ ਦੇ ਸਕਦਾ ਇਹ ਕੌਣ ਉਦੋਂ ਬਾਅਦ ਹੋਰ ਆਰਮੀ ਬਾਹਰੋਂ ਬੁਲਾਈ ਗਈ ਉਹਨਾਂ ਨੂੰ ਡਿਪਲੋਏ ਕੀਤਾ ਗਿਆ ਇਹਨਾਂ ਨੂੰ ਬੈਰਕਸ ਦੇ ਵਿੱਚ ਬੰਦ ਕਰਕੇ ਰੱਖਿਆ ਗਿਆ ਇਹ ਹੁਕਮ ਕਿੱਥੋਂ ਆ ਸਕਦਾ ਡਿਫੈਂਸ ਮਿਨਿਸਟਰ ਨੂੰ ਕੀ ਲੋੜ ਆ ਓਬਵੀਅਸਲੀ ਪ੍ਰਾਈਮ ਮਿਨਿਸਟਰ ਡਾਇਰੈਕਟ ਪ੍ਰਾਈਮ ਮਿਨਿਸਟਰ ਦੀ ਇਨਵੋਲਵਮੈਂਟ ਇੱਥੋਂ ਸ਼ੋਅ ਹੁੰਦੀ ਸੀ ਇਹੀਆਂ ਜਿਹੀਆਂ ਘਟਨਾਵਾਂ ਹੋਰ ਵੀ ਬੜੀਆਂ ਨੇ ਇਹ ਇਹ ਕੁਛ ਲਿਆ ਕੇ ਪੇਸ਼ ਕੀਤਾ ਦਿਖਾਇਆ ਉੱਥੇ ਤੇ ਉਸ ਤੋਂ ਮਗਰੋਂ ਜਾ ਕੇ ਇਹ ਪਰ ਜੱਜ ਉਹ ਬੜਾ ਬੇਈਮਾਨ ਨਿਕਲਿਆ ਕੀਤਾ ਉਹਨੇ ਵੀ ਕੁਛ ਨਹੀਂ ਮੈਂ ਗੱਲ ਕਰ ਰਿਹਾ ਸੀ ਭਗਤ ਦੀ ਉਹ ਐਚਪੀਐਲ ਭਗਤ ਉਹ 1984 ਦੇ ਵੇਲੇ ਪਹਿਲਾਂ ਨਵੰਬਰ ਤੋਂ ਪਹਿਲਾਂ ਉੱਥੇ ਸਟੇਟ ਮਿਨਿਸਟਰ ਸੀ ਤੇ ਜਦੋਂ ਉਹਨੇ 84 ਦਾ ਕਤਲੇਆਮ ਕਰਾਇਆ ਉਸ ਤੋਂ ਮਗਰੋਂ ਜਦੋਂ ਇਲੈਕਸ਼ਨ ਹੋਏ ਤਾਂ ਭਗਤ ਨੂੰ ਪ੍ਰਮੋਟ ਕੀਤਾ ਰਿਵਾਰਡ ਦਿੱਤਾ ਉਹਨੂੰ ਫੁੱਲ ਫਲੈਜ ਮਿਨਿਸਟਰ ਬਣਾਇਆ ਤੇ ਇਹ ਭਗਤ ਦੇ ਖਿਲਾਫ ਜਗ੍ਹਾ ਜਗ੍ਹਾ ਤੇ ਭਗਤ ਦੇ ਖਿਲਾਫ ਜਗ੍ਹਾ ਜਗ੍ਹਾ ਤੇ ਪੀੜਤਾਂ ਨੇ ਜਾ ਕੇ ਕਿਹਾ ਕਿ ਇਹਨੇ ਭਗਤ ਨੇ ਤੇ ਇਹਦੇ ਬੰਦਿਆਂ ਨੇ ਸਾਡੇ ਸਾਨੂੰ ਮਰਵਾਇਆ ਪਰ ਫਿਰ ਵੀ ਕੋਈ ਕੇਸ ਨਹੀਂ ਰਜਿਸਟਰ 11 ਸਾਲ ਸਾਨੂੰ ਲੱਗ ਗਏ 11 ਸਾਲ 1995 ਦੇ ਵਿੱਚ ਜਦੋਂ ਭਗਤ ਦੇ ਉੱਪਰ ਕੋਰਟ ਇੱਕ ਜੱਜ ਆ ਗਿਆ ਬੜਾ ਦਬੰਗ ਜੱਜ ਸ਼ਿਵਦਰਾਇਣ ਟੀਗਰਾ ਉਹਨਾਂ ਨੇ ਆਰਡਰ ਕੀਤਾ ਭਗਤ ਦੇ ਵਰੰਟ ਕੱਢੇ ਕਿ ਗੈਰ ਨੂੰ ਅਰੈਸਟ ਕਰਕੇ ਮੇਰੇ ਅੱਗੇ ਪੇਸ਼ ਕਰੋ ਜਿਸ ਦਿਨ ਭਗਤ ਨੂੰ ਅਰੈਸਟ ਕਰਕੇ ਉਸ ਜੱਜ ਦੇ ਅੱਗੇ ਪੇਸ਼ ਕੀਤਾ ਕੋਸ਼ਿਸ਼ਾਂ ਨੇ ਬੜੀਆਂ ਕੀਤੀਆਂ ਬੱਚੇ ਦੀਆਂ ਹਾਈ ਕੋਰਟ ਵੀ ਗਿਆ ਸੁਪਰੀਮ ਕੋਰਟ ਵੀ ਗਿਆ ਪਰ ਇਹਦੀ ਬਸ ਚੱਲੀ ਨਹੀਂ ਉਸ ਦਿਨ ਭਗਤ ਦੇ ਨਾਲ 10,000 ਬੰਦਾ 100 ਵਕੀਲ ਨਾਲ ਬਾਰ ਕੌਂਸਲ ਦਾ ਚੇਅਰਮੈਨ ਔਰ ਉਧਰੋਂ ਦੂਜੇ ਪਾਸਿਓ ਪੀੜਤਾਂ ਵਾਲੇ ਪਾਸਿਓ ਮੈਂ ਸੀ ਮੇਰੇ ਨਾਲ 2 ਜੂਨੀਅਰ ਸੀ ਤੇ ਨਾਲ 2 ਬੰਦੇ ਸਾਨੂੰ ਹੋਰ ਅਸਿਸਟ ਕਰਨ ਵਾਸਤੇ ਕੋਰਟ ਵਿੱਚ ਗਰਮੋ ਗਰਮ ਬਹਿਸ ਹੋਈ ਬਹਿਸ ਤੋਂ ਬਾਅਦ ਜਦੋਂ ਜੱਜ ਸਾਹਿਬ ਆਪਣਾ ਆਰਡਰ ਲਿਖਣ ਲਈ ਚੈਂਬਰ ਗਏ ਤਾਂ ਭਗਤ ਦੀ ਟੋਲੀ ਦੇ ਵਿੱਚੋਂ ਕੁਛ ਵਕੀਲ ਮੇਰੇ ਕੋਲ ਆ ਗਏ ਕਹਿੰਦੇ ਹੁਣ ਜੱਜ ਨੇ ਭਗਤ ਨੂੰ ਜੇਲ੍ਹ ਭੇਜਣਾ ਤੁਹਾਨੂੰ ਲੋਕਾਂ ਨੇ ਬਾਹਰ ਨਹੀਂ ਨਿਕਲ ਦੇਣਾ ਠੰਡਾ ਨਹੀਂ ਤੁਹਾਨੂੰ ਲੋਕਾਂ ਨੇ ਇੱਥੋਂ ਬਾਹਰ ਨਹੀਂ ਨਿਕਲ ਦੇਣਾ ਪਿਛਲੇ ਦਰਵਾਜ਼ੇ ਸਾਹਮਣੇ ਜਾ ਸਕਦੇ ਹੋ ਤਾਂ ਨਿਕਲ ਜਾਓ ਉਹ ਜੱਜ ਦਾ ਲੀਡਰ ਨੇ ਸੁਣ ਲਿਆ ਜੱਜ ਸਾਹਿਬ ਦੇ ਲੀਡਰ ਨੇ ਸਾਨੂੰ ਜੱਜ ਵਾਲੀ ਐਂਟਰੀ ਤੋਂ ਪਿਛਲੇ ਦਰਵਾਜ਼ੇ ਤੋਂ ਬਾਹਰ ਕੱਢਿਆ ਤੇ ਭਗਤ ਨੂੰ ਉਹ ਜਸਟਿਸ ਢੀਂਗਰਾ ਨੇ ਜੇਲ੍ਹ ਭੇਜਿਆ ਕੁਛ ਦਿਨ ਉਹ ਜੇਲ੍ਹ ਰਿਹਾ ਔਰ ਉਦੋਂ ਇਹ ਲੱਗਦਾ ਸੀ ਕਿ ਅੱਜ ਇਹ ਜਸਟਿਸ ਢੀਂਗਰਾ ਦਾ ਬੰਦਾ ਸਾਨੂੰ ਚਾਹੀਦਾ ਸੀ ਆ ਗਿਆ ਅਗਲੇ ਹੁਣ 6-7 ਮਹੀਨੇ ਦੇ ਵਿੱਚ ਭਗਤ ਨੂੰ ਜਾਂ ਫਾਂਸੀ ਜਾਂ ਉਮਰ ਕੈਦ ਹਰ ਹਾਲ ਚ ਹੋਊਗੀ ਔਰ ਉਹਨੇ ਕਰਨੀ ਵੀ ਸੀ ਕਿਉਂ ਨਹੀਂ ਹੋਈ ਕਿਉਂਕਿ ਜਿਹੜੀ ਸਾਡੀ ਮੁੱਖ ਗਵਾਹ ਸੀ ਸਤਨਾਮੀ ਬਾਈ ਉਹ ਮੁੱਕਰੀ ਤੁਹਾਡੇ ਚੋਂ ਜਿਹੜੇ 1995 ਦੇ ਵੇਲੇ ਦੇ ਇੰਡੀਆ 'ਚ ਹੋਣਗੇ ਵੈਸੇ ਕੈਨੇਡਾ ਵਾਲੇ ਵੀ ਬੜੇ ਅਖਬਾਰ ਪੜ੍ਹਦੇ ਹੋ ਤੁਹਾਨੂੰ ਮੇਰੇ ਖਿਆਲ ਯਾਦ ਹੋਊਗਾ ਕਿਹਨੇ ਮਕਰਾਈ ਉਹ ਅਕਾਲੀ ਦਲ ਦੇ ਲੀਡਰਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਡਰਾਂ ਨੇ ਸੌਰੀ ਉਹਨਾਂ ਵਿੱਚੋਂ ਇੱਕ ਲੀਡਰ ਨੂੰ ਜਥੇਦਾਰ ਭਾਈ ਰਣਜੀਤ ਸਿੰਘ ਨੇ ਅਕਾਲ ਤਖ਼ਤ ਸਮਰ ਕਰਕੇ ਤਨਖਈਆ ਵੀ ਡਿਕਲੇਅਰ ਕੀਤਾ ਇਸੇ ਕਰਕੇ ਕਿ ਤੂੰ ਭਗਤ ਕੋਲੋਂ ਪੈਸੇ ਲੈ ਕੇ ਸਤਨਾਮੀ ਬਾਈ ਨੂੰ ਮੁਕਰਾਇਆ ਔਰ ਉਹ ਲੀਡਰ ਜਿਨ੍ਹਾਂ ਨੇ ਸਤਨਾਮੀ ਬਾਈ ਨੂੰ ਮੁਕਰਾਉਣ ਦੇ ਵਿੱਚ ਹੱਥ ਸੀ ਉਹ ਅਕਾਲੀ ਦਲ ਦੇ ਵਿੱਚ ਉੱਚੀਆਂ ਉੱਚੀਆਂ ਪਦਵੀਆਂ ਤੇ ਉਸ ਤੋਂ ਬਾਅਦ ਵੀ ਪਹੁੰਚੇ ਉਹਦੇ ਮਗਰੋਂ ਵੀ ਗਏ
ਉਹ ਤਨਖਾਈਆ ਜੀ ਨੂੰ ਡਿਕਲੇਅਰ ਕੀਤਾ ਸੀ, ਤਨਖਾਈਆ ਡਿਕਲੇਅਰ ਕਰਨ ਤੋਂ ਮਗਰੋਂ ਵੀ ਉਹ ਅਕਾਲੀ ਦਲ ਦਾ ਜਨਰਲ ਸੈਕਟਰੀ ਰਿਹਾ ਤੇ ਅਕਾਲੀ ਦਲ ਦੇ ਵਿੱਚ ਉੱਪਰ ਉੱਪਰ। ਇਹ ਜਦ ਸਾਡਾ ਹਾਲ ਸੀ, ਇਹ ਕੁਛ ਤਾਂ ਅਸੀਂ ਦੇਖਿਆ ਉੱਥੇ। ਹੁਣ ਜਦੋਂ ਮੈਨੂੰ ਕਿਤੇ ਕਹਿੰਦੇ ਆ ਕੋਈ ਕਿ ਮੈਂ ਹੁਣ ਪੋਲਿਟਿਕਸ ਜੁਆਇਨ ਕਰ ਲਈ ਤਾਂ ਮੈਂ ਅਕਾਲੀ ਦਲ ਦੇ ਖਿਲਾਫ਼ ਬੋਲ ਰਿਹਾ। ਮੈਂ 2007 ਦੇ ਵਿੱਚ ਆਪਣੀ ਕਿਤਾਬ ਲਿਖੀ ਸੀ, ਉਦੋਂ ਤਾਂ ਕੋਈ ਪੋਲਿਟਿਕਸ ਪੋਲਿਟਿਕਸ ਨੇੜੇ ਨਹੀਂ ਸੀ, ਕੁਛ ਨਹੀਂ ਸੀ। ਉਹਦੇ ਵਿੱਚ ਮੈਂ ਸਾਰਾ ਖੁਲਾਸਾ ਕੀਤਾ ਔਰ ਉਹਦੇ ਵਿੱਚ ਇਹ ਵੀ ਲਿਖਿਆ ਕਿ ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਇਹ ਦੋਨੋਂ ਲੀਡਰ ਇਹ ਭਗਤ ਨੂੰ ਬਚਾਉਣ ਤੋਂ ਮਗਰੋਂ ਵੀ ਅਕਾਲੀ ਦਲ ਦੀਆਂ ਉੱਚੀਆਂ ਪਦਵੀਆਂ ਤੇ ਬੈਠੇ ਰਹੇ ਆ ਔਰ ਬੈਠੇ ਹੋਏ ਆ। ਸਾਫ਼ ਤੋਂ ਜ਼ਾਹਰ ਹੁੰਦਾ ਕਿ ਇਹ ਅਕਾਲੀ ਦਲ ਬਾਦਲ ਕਿਆਂ ਨੂੰ ਇਹ 1984 ਦੇ ਇਸ਼ੂ ਨਾਲ ਕੋਈ ਪਿਆਰ ਨਹੀਂ, ਇਹ ਤਾਂ ਸਿਰਫ ਇਹਨੂੰ ਪੋਲੀਟੀਕਲੀ ਯੂਜ਼ ਕਰਨਾ ਚਾਹੁੰਦੇ ਆ। 2007 ਵਿੱਚ ਮੈਂ ਆਪਣੀ ਕਿਤਾਬ ਲਿਖਿਆ ਸੀ, ਉਹ ਕਿਤਾਬ ਇਹਨਾਂ ਨੇ ਗੁਰਦੁਆਰਿਆਂ 'ਚ ਬੈਨ ਕਰਤੀ। ਪਹਿਲੀ ਕਿਤਾਬ ਆਈ ਸੀ 1984 ਦੀ, ਗੁਰਦੁਆਰਿਆਂ ਵਿੱਚ ਤੁਹਾਨੂੰ ਕਿਤਾਬ ਨਹੀਂ ਮਿਲੂਗੀ, ਪਰ ਉਹ ਕਿਤਾਬ ਨੈਸ਼ਨਲ ਬੈਸਟ ਸੈਲਰ ਕਿਤਾਬ ਬਣੀ। ਮੈਨੂੰ ਪਬਲਿਸ਼ਰ ਨੇ ਕਿਹਾ ਕਿ ਜੀ ਸਾਨੂੰ ਬੈਂਗਲੌਰ ਤੋਂ ਮਦਰਾਸ ਤੋਂ ਆਰਡਰ ਆ ਰਿਹਾ, ਸਾਡੇ ਕੋਲ ਪੂਰੇ ਨਹੀਂ ਹੋ ਰਹੇ। ਉਹ ਜਦੋਂ ਕਿਤਾਬ ਛਾਪਿਆ ਕਰਨ ਉਹ ਮਹੀਨੇ ਦੇ ਵਿੱਚ ਹੀ ਖਤਮ ਹੋ ਜਾ ਕਰੇ। ਹੁਣ ਉਹ ਕਿਤਾਬ ਤੇਲਗੂ ਦੇ ਵਿੱਚ ਛਪੀ ਆ, ਤੇਲਗੂ ਭਾਸ਼ਾ ਵਿੱਚ ਛਪੀ ਆ, ਪਰ ਸਾਡੇ ਗੁਰਦੁਆਰਿਆਂ ਦੇ ਵਿੱਚ ਬੈਨ ਆ। ਅੱਛਾ, ਉਹਦੇ ਦੂਜਾ ਵੀ ਦੇਖ ਲਓ ਜੀ, ਟਾਈਟਲਰ ਜਗਦੀਸ਼ ਟਾਈਟਲਰ, ਇਹ MP ਸੀਗਾ ਉਦੋਂ ਜਦੋਂ ਇਹ 1984 ਵੇਲੇ। ਇਹ 84 ਤੋਂ ਬਾਅਦ ਜਦੋਂ ਇਲੈਕਸ਼ਨ ਹੋਏ ਤੇ ਇਹਨੂੰ ਰਿਵਾਰਡ ਦਿੱਤਾ ਗਿਆ, ਇਹਨੂੰ ਪਹਿਲੀ ਵਾਰੀ ਮੰਤਰੀ ਬਣਾਇਆ ਜਗਦੀਸ਼ ਟਾਈਟਲ। 21 ਸਾਲ ਸਾਨੂੰ ਲੱਗ ਗਏ ਜਗਦੀਸ਼ ਟਾਈਟਲ ਦੇ ਖਿਲਾਫ ਕੇਸ ਰਜਿਸਟਰ ਕਰਦੇ, 21 ਸਾਲ ਲੱਗ ਗਏ। 2005 ਜਾ ਕੇ ਪਹਿਲੀ ਵਾਰੀ ਕੇਸ ਰਜਿਸਟਰ ਹੋਇਆ। ਜਦੋਂ 2005 ਚ ਕੇਸ ਰਜਿਸਟਰ ਹੋਇਆ ਉਦੋਂ ਮੰਤਰੀ ਸੀ ਮਨਮੋਹਨ ਸਿੰਘ ਦੀ ਸਰਕਾਰ ਵਿੱਚ। ਇੱਕ TV ਬਹਿਸ ਦੇ ਉੱਤੇ ਟਾਈਟਲ ਨੇ ਕਿਹਾ ਕਿ ਸਿੱਖ ਤੋਂ ਮੇਰੇ ਸਾਥ ਹੈ, ਇਹ ਤਾਂ ਫੂਲਕਾ ਹੀ ਹੈ ਜੋ ਮੇਰੇ ਪਿੱਛੇ ਲਗਾ ਹੋਇਆ ਹੈ। ਬੜੀ ਲੰਬੀ ਚੌੜੀ ਬਹਿਸ ਵੀ ਹੋਈ ਉਹ TV ਚੈਨਲ TV ਇੰਟਰਵਿਊ ਤੇ, ਮੇਰਾ ਖਿਆਲ YouTube ਤੇ ਹੈਗੇ, ਟੁੱਟ ਚੁੱਕੇ ਆ, ਦੇਖੀ ਹੋਏਗੀ। ਉਹਦੇ 'ਚ ਉਹਨੇ ਮੈਨੂੰ ਧਮਕੀਆਂ ਧੋਕਿਆਂ ਦਿੱਤੀਆਂ, ਮਾਰਨ ਦੀ ਧਮਕੀ ਦਿੱਤੀ। ਮੈਂ ਕਿਹਾ ਜਾ ਤੂੰ ਕਿਹੜੇ ਬਾਗ ਦੀ ਮੋਰੀਆਂ, ਤੇਰੇ ਆਖੇ ਬਥੇਰੇ ਦੇਖੇ ਆ। ਇੰਟਰਵਿਊ ਦੇ ਵਿੱਚ ਜਾਂ ਤੁਸੀਂ ਦੇਖ ਲੈਣਾ, ਇਹ ਵਿੱਚੋਂ ਮੈਂ ਕਹਿ ਰਿਹਾ ਵੀ ਵਿੱਚੇ ਬੋਲਿਆ ਵਾ ਉੱਥੇ। ਹਾਂਜੀ, ਉਸ ਤੋਂ ਬਾਅਦ ਆਪਾਂ ਕੀ ਕੀਤਾ, ਟਾਈਟਲ ਨੇ ਕਿਹਾ ਜੀ ਮੈਂ ਉੱਥੇ ਬੋਲਿਆ ਆ ਤੇ ਮੈਂ ਧਮਕੀ ਦਿੱਤੀ ਕਿ ਜੀ ਮੈਂ ਤਾਂ ਤੇਰੇ 'ਤੇ ਡੈਫਾਮੇਸ਼ਨ ਪਾਊਂਗਾ। ਹੁਣ ਤੋਂ ਟਾਈਟਲ ਨੇ ਇਹਨਾਂ ਨੂੰ ਕਿਹਾ ਸਾਡਾ ਕੀ ਰੋਲ ਰਿਹਾ ਜੀ, ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਟਾਈਟਲਰ ਨੂੰ ਬੁਲਾ ਕੇ ਸਰੋਪਾ ਦਿੱਤਾ, ਨਾਲੇ ਕਿਰਪਾਨ ਦਿੱਤੀ ਤੇ ਪ੍ਰਧਾਨ ਸਾਹਿਬ ਜਗ੍ਹਾ ਜਗ੍ਹਾ ਤੇ ਜਾ ਕੇ ਕਹਿ ਰਹੇ ਆ ਕਿ ਫੂਲਕਾ ਨੂੰ ਅਸੀਂ ਟਾਈਟਲਰ ਭਾਈ ਸਾਹਿਬ ਨੂੰ ਤੰਗ ਕਰਨ ਨਹੀਂ ਦੇਵਾਂਗੇ। ਔਰ ਉਹੀ ਉਹ ਪ੍ਰਧਾਨ ਸਾਹਿਬ ਨੂੰ ਉਸ ਤੋਂ ਮਗਰੋਂ ਬਾਦਲ ਦਲ ਨੇ ਟਿਕਟ ਦਿੱਤੀ। ਨਾਮ ਤਾਂ ਤੁਹਾਨੂੰ ਪਤਾ ਹੋਣਾ ਯਾਰ, ਆਪ ਵੀ ਤਾਂ ਕੁਛ ਕਰ ਲਿਆ ਕਰੋ, ਸਾਰਾ ਕੁਛ ਮਿਲ ਕੇ ਛੱਡੋਗੇ। ਉਹ ਤਾਂ ਭਗਤ ਵਾਲਾ ਸੀ, ਟਾਈਟਲ ਵਾਲਾ ਕਿਹੜਾ ਸੀ ਦੱਸੋ? ਹਾਂ, ਕਿਹੜੇ ਵੀਰ ਨੇ ਕਿਹਾ? ਉਹ ਦੇਖੋ ਪ੍ਰਹਲਾਦ ਸਿੰਘ ਚੰਡਿਓਕ, ਖਬਰ ਰੱਖਿਆ ਕਰੋ ਤੁਸੀਂ। ਵੈਸੇ ਤੁਹਾਨੂੰ ਬੜਾ ਫਿਕਰ ਹੈ, ਪਰ ਇਹੀਆਂ ਜਿਹੀਆਂ ਗੱਲਾਂ ਦੀ ਖਬਰ ਰੱਖਿਆ ਕਰੋ, ਪੂਰਾ ਯਾਦ ਨੋਟ ਕਰਕੇ ਰੱਖ ਲਿਆ ਕਰੋ ਇਹਨਾਂ ਦੇ ਨਾਮ। ਐਵੇਂ ਲੱਗਣਾ ਕਰੋ ਤੋਤਾ ਸਿੰਘ ਨੇ ਉੱਥੇ ਕੀ ਬੋਲਿਆ, ਮੱਕੜ ਨੇ ਕੀ ਬੋਲਿਆ ਤੇ ਉੱਥੇ ਕੀ ਕੀਤਾ, ਇਹ ਗੱਲਾਂ 'ਚ ਕੁਛ ਨਹੀਂ ਪਿਆ। ਤੁਹਾਨੂੰ ਪੰਜਾਬ ਦਾ ਬੜਾ ਫਿਕਰ ਹੈ, ਇਸੇ ਕਰਕੇ ਤੁਸੀਂ ਇੱਥੇ ਆਏ ਹੋ ਅੱਜ, ਇੰਨੇ ਹੋਵੋ ਬਾਕੀ ਇੰਨੇ ਵੱਡੀ
तादाद दे विच। पंजाब दा जो अजकल हाल है, मेरा ख्याल है मैनू दसन की लोड़ नहीं, तुहानू तुहानू आपनू सारयां नू पता। कोई भी फील्ड आपां चुक लईए देख लईए, उहदे विच पंजाब थले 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 सब पासे बेड़ा ही गर्क। ते हुण तां इह आ के पानी सिर तों उपरों वग ही चुकिआ, इह हाल है। देखो मैं जदों मैं तुसीं आ जिहड़ी आ डॉक्यूमेंट्री बनाई आ, ਇਹ ਇਹਨਾਂ ਨੇ ਮੁੰਡਿਆਂ ਨੇ ਟੀਮ ਵਾਲਿਆਂ ਨੇ ਬਣਾਈ ਆ, ਮੈਂ ਤਾਂ ਪੂਰੀ ਅਜੇ ਤੱਕ ਦੇਖੀ ਵੀ ਨਹੀਂ, ਲੱਗ ਅੱਧਾ ਪਾਰਟ ਹੀ ਦੇਖਿਆ ਜੇ। ਇਹਦੇ ਵਿੱਚ ਮੈਂ ਉਹ ਕਿਹਾ ਵੀ ਸੀ, ਦੱਸਿਆ ਵੀ ਤੁਹਾਨੂੰ ਕਿ ਮੈਂ ਪੋਲੀਟਿਕਸ 'ਚ ਕਿਉਂ ਆਇਆ। ਮੈਂ ਰਿਪੀਟ ਨਹੀਂ ਕਰੂੰਗਾ, ਤੁਸੀਂ ਸਾਰਿਆਂ ਨੇ ਦੇਖ ਲਿਆ। ਇਸੇ ਕਰਕੇ ਕਿਉਂਕਿ ਪੰਜਾਬ ਦਾ ਦਰਦ ਦੇਖਿਆ ਨਹੀਂ ਸੀ ਜਾ ਰਿਹਾ, ਔਰ ਇਹ ਇੱਕ ਪਾਰਟੀ ਐਸੀ ਆਈ ਸੀ ਜਿਸ ਪਾਰਟੀ ਨੇ ਹੌਸਲਾ ਕੀਤਾ ਕਿ ਸਮਾਜ ਸੇਵੀ ਪੋਲੀਟਿਕਸ ਦੇ ਵਿੱਚ ਆਉਣ। ਇੱਕ ਟਾਈਮ ਹੁੰਦਾ ਸੀ ਪਹਿਲਾਂ 1947 ਤੋਂ ਪਹਿਲਾਂ ਦਾ ਜਾਂ 1947 ਤੋਂ ਥੋੜ੍ਹੀ ਦੇਰ ਬਾਅਦ ਤੱਕ ਵੀ ਸਮਾਜ ਸੇਵੀ ਸੀ, ਉਹੀ ਪੋਲੀਟਿਕਸ 'ਚ ਆਉਂਦੇ ਸੀ। ਉਹ ਜਦੋਂ ਕਾਫੀ ਦੇਰ ਤੱਕ ਉਹ ਰਿਹਾ, 1975 ਜਦੋਂ ਐਮਰਜੈਂਸੀ ਆਈ, ਜਦੋਂ ਇੰਦਰਾ ਗਾਂਧੀ ਨੇ ਆਪਣੀ ਪਦਵੀ ਦੇ ਵਾਸਤੇ ਆਪਣੀ ਕੁਰਸੀ ਦੇ ਵਾਸਤੇ ਤੜਾ ਤੜ ਲੋਕਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਬੰਦ ਕਰਨਾ ਸ਼ੁਰੂ ਕੀਤਾ, ਉਦੋਂ ਕਈ ਸਮਾਜ ਸੇਵੀ ਪਾਸੇ ਹੋ ਗਏ। ਇਹ ਪੋਲੀਟਿਕਸ ਦਾ ਗੰਦਗੀ ਗੰਦ ਹੁੰਦੀ ਜਾ ਰਹੀ ਹੈ। ਉਸ ਤੋਂ ਮਗਰੋਂ ਜਦੋਂ 1984 ਦਾ ਕਤਲੇਆਮ ਹੋਇਆ, ਇਹ ਕ੍ਰਿਮੀਨਲਾਈਜੇਸ਼ਨ ਪੋਲੀਟਿਕਸ 'ਚ ਆਈ, ਇਹ ਗੁੰਡੇ ਪੋਲੀਟਿਕਸ 'ਚ ਆਏ। ਉੱਥੋਂ ਲਗਾਤਾਰ ਉਹ ਗੁੰਡਿਆਂ ਨੇ ਸੋਚਿਆ ਨੇ ਇਹਦੇ ਪਿੱਛੇ ਪਿੱਛੇ ਫਿਰਦੇ ਸੀ, ਇਹ ਸੈਂਕੜਿਆਂ ਨੂੰ ਮਾਰ ਕੇ ਉੱਥੇ ਬੈਠੇ ਆ ਮੰਤਰੀ ਦੇ ਕੁਰਸੀਆਂ 'ਤੇ, ਅਸੀਂ ਤਾਂ 10-10 ਮਾਰੇ, ਅਸੀਂ ਕਿਉਂ ਨਹੀਂ ਜਾ ਸਕਦੇ। ਉਹ ਸਿੱਧੇ ਆਉਣ ਲੱਗ ਗਏ। ਹੁਣ ਤੁਸੀਂ ਦੇਖ ਲਓ ਇਸ ਟਾਈਮ ਕਿੰਨੇ ਕ੍ਰਿਮੀਨਲ ਐਸਟਰ ਪੋਲੀਟਿਕਸ ਦੇ ਵਿੱਚ ਆਏ ਹੋਏ ਨੇ, ਔਰ ਕਿੰਨੇ ਇਹਨਾਂ ਦੇ ਮੰਤਰੀ ਵੀ ਇਹੀ ਕੁਛ ਨੇ। ਉਸ ਤੋਂ ਸਮਾਜ ਸੇਵੀ ਹੋਰ ਵੀ ਪਾਸੇ ਹੋ ਗਏ। ਫਿਰ ਇੱਕ ਐਰਾ ਆਇਆ 1987-88 ਰਾਜੀਵ ਗਾਂਧੀ ਦੀ ਸਰਕਾਰ ਦਾ, ਜਦੋਂ ਇਟਾਲੀਅਨ ਮਾਫੀਆ ਉੱਥੇ ਪਹੁੰਚਿਆ, ਬੋਫਰ ਸਕੈਂਡਲ ਹੋਇਆ। ਪਹਿਲਾਂ ਆਪਾਂ ਕਦੇ ਸੋਚਿਆ ਵੀ ਨਹੀਂ ਸੀ, ਸੁਣਿਆ ਵੀ ਨਹੀਂ ਸੀ ਕਿ ਡਿਫੈਂਸ ਡੀਲ ਦੇ ਵਿੱਚ ਵੀ ਕਦੇ ਕਮਿਸ਼ਨ ਲਗਾਇਆ ਜਾ ਸਕਦਾ। ਉਹਨਾਂ ਨੇ ਉਹ ਹਰ ਇੱਕ ਚੀਜ਼ ਦੇ ਵਿੱਚ ਕਮਿਸ਼ਨ ਲਿਆਂਦਾ, ਪੂਰਾ ਇਟਾਲੀਅਨ ਮਾਫੀਆ। ਉਹਦੇ ਨਾਲ ਪੂਰੇ ਸਮਾਜ ਸੇਵੀ, ਕੋਈ ਸੋਸ਼ਲ ਸਰਵਿਸ ਦੀ ਡਿਜ਼ਾਇਰ ਰੱਖਣ ਵਾਲੇ ਲੋਕ, ਉਹ ਬਿਲਕੁਲ ਪੋਲੀਟਿਕਸ ਤੋਂ ਪਾਸੇ ਹੋ ਗਏ। ਪੋਲੀਟਿਕਸ ਇੱਕ ਗੁੰਡਿਆਂ ਦੇ ਵਾਸਤੇ, ਬਦਮਾਸ਼ਾਂ ਦੇ ਵਾਸਤੇ, ਕਰਪਟ ਲੋਕਾਂ ਦੇ ਵਾਸਤੇ, ਬਲੈਕਮੇਲਰਾਂ ਦੇ ਵਾਸਤੇ ਰਹਿ ਗਈ। ਔਰ ਇਹੋ ਹਾਲ ਆ ਪੰਜਾਬ ਦਾ, ਥੋੜ੍ਹਾ ਜ਼ਿਆਦਾ ਹੀ ਬੁਰਾ। ਚੰਗਾ ਤਾਂ ਦੇਸ਼ ਵਿੱਚ ਬਾਕੀ ਵੀ ਨਹੀਂ ਕਿਤੇ, ਬਾਕੀ ਵੀ ਨਹੀਂ ਕਿਤੇ। ਫਿਰ ਇੱਕ ਪਾਰਟੀ ਆਈ ਜਿਹਨੇ ਉਹਨਾਂ ਹੀ ਸਮਾਜ ਸੇਵੀਆਂ ਨੂੰ ਵਾਪਸ ਇਕੱਠੇ ਕੀਤਾ ਅਤੇ ਕਿਹਾ ਕਿ ਹੁਣ ਬਸ ਬਹੁਤ ਹੋ ਗਿਆ, ਹੁਣ ਆਪਾਂ ਆਓ ਇਸ ਸਿਸਟਮ ਨੂੰ ਬਦਲੀਏ, ਇਹ ਸਿਸਟਮ ਬਦਲੀਏ। ਮੈਨੂੰ ਕਿਸੇ ਮੀਡੀਆ ਵਾਲੇ ਨੇ ਇੱਥੇ ਵੀ ਪੁੱਛਿਆ ਸੀ, ਇੱਕ ਅੱਧੇ ਤੁਹਾਡੇ ਰੇਡੀਓ ਪ੍ਰੋਗਰਾਮ 'ਤੇ ਮੈਂ ਕਿਹਾ ਸੀ, ਜਦੋਂ ਉਹਨਾਂ ਨੇ ਕਿਹਾ ਜੀ ਪੰਜਾਬ 'ਚ ਤੁਹਾਡਾ ਮੁਕਾਬਲਾ ਕਿਹਦੇ ਨਾਲ ਆ, ਅਤੇ ਮੈਂ ਉਹਨਾਂ ਨੂੰ ਕਿਹਾ ਕਾਂਗਰਸ ਨਾਲ ਕਿ ਅਕਾਲੀਆਂ ਨਾਲ। ਮੈਂ ਕਿਹਾ ਸਾਡਾ ਮੁਕਾਬਲਾ ਓਪਰੇਸ਼ਨ ਸਿਸਟਮ ਦੇ ਨਾਲ ਆ, ਇਹ ਕਾਂਗਰਸ ਅਕਾਲੀ ਭਾਜਪਾ ਓਪਰੇਸ਼ਨ ਸਿਸਟਮ ਦਾ ਪਾਰਟ ਨੇ। ਇਹ ਉਹ ਸਿਸਟਮ ਆ ਜਿਹੜਾ ਸਿਰਫ ਤੇ ਸਿਰਫ ਲੀਡਰਾਂ ਦੇ ਹੱਕਾਂ ਨੂੰ ਪ੍ਰੋਟੈਕਟ ਕਰਦਾ, ਇਹ ਉਹ ਸਿਸਟਮ ਆ ਜਿਹੜਾ ਆਮ ਜਨਤਾ ਨੂੰ ਲੀਡਰਾਂ ਦੇ ਗੁਲਾਮ ਬਣਾਉਂਦਾ, ਇਹ ਉਹ ਸਿਸਟਮ ਆ ਜਿਹਦੇ 'ਚ ਆਮ ਜਨਤਾ ਦੀਆਂ ਜੇਬਾਂ 'ਚੋਂ ਪੈਸੇ ਕੱਢ ਕੱਢ ਕੇ ਲੀਡਰਾਂ ਦੀ ਐਸ਼ੋ ਇੱਜ਼ਤ ਵਾਸਤੇ ਵਰਤਿਆ ਜਾਂਦਾ, ਇਹ ਉਹ ਸਿਸਟਮ ਆ ਜਿਹਦੇ ਵਿੱਚ ਕੋਈ ਲੀਡਰ ਜਾਂਦਾ 4-5 ਗੱਡੀਆਂ ਅੱਗੇ ਅੱਗੇ ਟਿਊ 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 ਕਰਦੀਆਂ ਜਾਂਦੀਆਂ, ਜੋ ਕੋਈ ਆਮ ਬੰਦਾ ਸੜਕ 'ਤੇ ਜਾਂਦਾ ਉਹਨੂੰ ਪਾਸੇ ਹੋ ਜਾ ਧੱਕੇ ਮਾਰ ਮਾਰ ਕੇ ਪਾਸੇ ਕਰਦੇ ਆ, ਇਹ ਉਹ ਸਿਸਟਮ ਆ। ਅਸੀਂ ਸਾਡੀ ਲੜਾਈ ਉਸ ਸਿਸਟਮ ਦੇ ਨਾਲ ਆ, ਔਰ ਇਹ ਲੜਾਈ ਸਾਡੀ ਨਹੀਂ ਹੈ, ਲੜਾਈ ਉਹ ਆਮ ਆਦਮੀ ਦੀ ਆ, ਉਸ ਆਮ ਆ ਨਾਗਰਿਕ ਦੀ ਆ ਜਿਹਦੀ ਕਿਸਮਤ 'ਚ ਅੱਜ ਲਾਈਨਾਂ ਬਣਾਉਣੀਆਂ। ਅਮਰਿੰਦਰ ਦੀ ਸਰਕਾਰ ਸੀ ਤਾਂ ਕਾਂਗਰਸੀ ਲੀਡਰਾਂ ਦੇ ਘਰੇ ਦੇ ਬਾਹਰ ਉਹ ਲਾਈਨਾਂ ਲੈ ਕੇ ਖੜੇ ਸੀ, ਆਹ ਲਓ ਜੀ ਆਹ ਮੇਰਾ ਕੰਮ, ਆਹ ਮੇਰਾ ਕੋਈ ਕੰਮ ਆ ਜੀ, ਮੇਰਾ ਕਰਾ ਦਿਓ ਜੀ, ਮੇਰਾ ਸਰਟੀਫਿਕੇਟ ਬਣਾ ਦਿਓ ਜੀ। ਬਾਦਲਾਂ ਦੀ ਸਰਕਾਰ ਆ ਗਈ, ਉਹ ਲਾਈਨ ਇੱਥੋਂ ਉੱਠ ਕੇ ਅਕਾਲੀ ਲੀਡਰ ਦੇ ਘਰੇ ਲੱਗ ਗਈ,
पर लाइन रही, लाइन उसे रही। अज उस गल तो ये जो लड़ाई लड़नी है एक्चुअल लड़ाई वो आम आदमी की लड़ाई आ, असी तो सिर्फ एक जरिया, ये जरिया है इन्हां गुंडियां तो बदमाशां तो राज खो के उन्हां दे हक खो के वापस वो आम आदमी के हाथ देना। देखो उत्थे मैं पहला भी कई बार ये गल कही सी कि उत्थे तां उन्हां दा डेमोक्रेसी दा टेस्ट कदे देखिया ही नहीं जी, उन्हां दा पता ही नहीं कि डेमोक्रेसी की होती है। ये तो तुसी लोगों ने आके टेस्ट देखिया तां ही तुसी इन्ने हंभों पा के उठे हो, ये तुसी लोगों ने उत्थे फोन कर करके उन्हां नूं जगाया। जे तुसी उत्थे किसे नूं कह दो ना कह जी फर्द बुला पटवारी पैसे देने की लड़ नहीं, कहता पागल हो यार बिना दुद्ध गड़बी दे पैसे ना देवे तो हाल उन्होंने हाल उन्होंने लगता कि हम ही इस तरह काम। इस करके उन्होंने जगाने बड़ा हाथ था क्योंकि तुम ये देखा कि यह सिस्टम एक्चुअल की होंगे, ये एडमिनिस्ट्रेटिव सिस्टम की होंगे। और तुम जो कहने ना फिर कहें कि जे तुहाडा कनेडा ही बन गया फिर तो हुण जिवें तुसीं लगे हो ना जोरा शोरा दे उत्ते उह सुखबीर वाला कैलीफोर्निया नहीं पर जिहड़ा तुसीं लगे हो तां तुसीं पंजाब नूं कनेडा वाला सिस्टम जरूर लिया दिओगे। देखो हुण बड़ी जरूरत है सानूं उत्थे असली बेसिक राइट तुहाडी है। इसे सरकारां दा देखो जी तुहाडियां सरकारां डेमोक्रेटिक सरकारां की समझदियां कि उन्हां दा पहली सब तो पहली रिस्पोंसिबिलिटी की है हैल्थ, लोकां दी नागरिकां दी हैल्थ, नागरिकां दी एजुकेशन। हाँ उत्थे आपां देखिए उत्थे पंजाब दे विच हाल हस्पताल बंद किए जा रहे हैं, धड़ाधड़ सरकारी हस्पताल बंद किए जा रहे हैं, प्राइवेट इन्नू दिते जा रहे हैं, स्कूल सरकारी स्कूल ही बंद किए जा रहे हैं। मैं बात प्लीज कुछ बात सरकारी स्कूल ही बंद तरह किए जा रहे हैं। मैंने इसे किसी ने कहा कि जी तुसी की करोगे, मैं क्या पहला होंगे आ लीडर आके करते वादे, दिल्ली में साड़ी पार्टी ने वादे किए थे, वो वादिया के उत्ते दिल्ली के लोगों ने इतवार किया केजरीवाल के वादिया के ते दिल उन 60 सीटा उन्होंने दे दी। पर अज साडे कोले पंजाब दे विच सिर्फ वादे नहीं आ ना, अज साडे कोले ओ दिल्ली दी सरकार दा काम आ काम देखण नूं। मैनूं किसे ने कहा की करांगे, मैं क्या सब तो पहला तां जो दिल्ली च कीता ना ओही पंजाब च करांगे, इक इक करके गिनती करके देख लो कि दिल्ली च की कीता। दिल्ली दे विच आपां जो हैल्थ की गल करिए इसे साडे सरकारी हस्पताल बंद किए जा रहे हैं। केजरीवाल ने कहा 10,000 होर नवे बैड सरकारी हस्पताल लगाए जाएंगे और 1,000 तो लगा भी दिता। फिर उन्होंने कहा कि हर कॉलोनी दे विच हेल्थ क्लिनिक बनाई जाऊगी। पहला यह डिस्पेंसरियां जिहड़ियां बंदियां सी 2-2 करोड़ दियां बंदियां सी, इन्हां ने 20 लाख दे विच मोहल्ला क्लिनिक बनाती 20 लाख विच। और हुणे 14 फरवरी नूं 10 मोहल्लियां दे विच 10 मोहल्ला क्लिनिक इनॉगरेट करिया और कहा कि आने वाले 1 साल दे विच सारी दिल्ली दे विच असीं मोहल्ला क्लिनिक बना देंगे। नाल केजरीवाल ने कहा कि सरकारी हस्पतालां च दवाई मुफ्त और दकाई मुकेगी नहीं, कदे भी मुकेगी नहीं, ये मेरी कहता गरंटी है, चाहे मैं मंत्रियों की तनखा को रोटियां पै जाए। और जिसों तक तुसी एजुकेशन का सवाल लो, एजुकेशन वाले साइड फील्ड के विच साडे स्कूल बंद हो रहे, उसी उन्होंने कहा 590 सरकारी स्कूल खोलांगे, 590
और नाल कहा कोई भी इंटेलिजेंट बच्चा जिन्हों एडमिशन मिलती है मैरिट दे उदे माँ बाप को ले पैसे नहीं हम दे फीसा देने ले लोन दे वास्ते सिक्योरिटी नहीं है सरकार गारंटी बनेगी सरकार 10 लाख लोन ले ले कोई त्रुटि नहीं माँ बाप को अपने रास्ता देंगे तुसी अपने से पंजाब का हाल देख लो जी। अच्छा दूजी अभी अगली गल कर लिया बिजली पानी जो मेन जरूरत ने पानी केजरीवाल ने कहा सी के पानी असी 20,000 लीटर तक मुफ्त देवे जो तो एक गल आई तो देखो पानी एक एड्डी वड्डी जरूरत आ कोई गरीब पानी का बिल नहीं दे सके तो पानी कर दो जी लानत यह हालत सी उसे दिल्ली की मतलब कि दिल्ली दियां कॉलोनिया जो स्लम एरिया दे विच पानी देर वाले ट्रक माफिया सी वाटर टैंक्स का ट्रक माफिया सी जो ये अपने भाजपा दे ते कांग्रेस लीडर ऑपरेट करते सी साढ़े अपने घर जम करते हैं ना उसे मेड्स उन्होंने आके दसिया कि जी साढ़े तो उसे ट्रक आते हैं पानी देने वाले सानू मुल लेना पैंदा कई बार तो कहते साढ़ा 2,000-2,500 रुपया महीने का खर्चा तो पानी पानी से लग जाता एक एक परिवार का कहते वह भी मुश्किल ना जाके सू लेना पैदा कोई नहीं उन्होंने खत्म कर सकता सी क्योंकि ये वाटर टैंक माफिया ये बीजेपी के कांग्रेस के लीडर ऑपरेट कर रहे थे जो केजरीवाल की सरकार बनी तीजे दिन ही इन्हें डिकलेयर करता 20,000 लीटर पानी मुफ्त इन्होंने बड़ा रौला पाया कि जी इन्ना नुकसान हो जूगा इन्ना घाटा हो जूगा जल बोर्ड चलूगा किवें एक चीज उत्थे दी जनता ने लिखा दी कि जेकर सरकार जनता दे भरोसा करती है जे सरकार जनता नू ए दिखांदी है कि तुसी भी भाईवाल हो इस राज दे विच तां जनता भी अपनी पूरी वाह ला दिंदी है ओ एक साल तो बाद जदों उसे जल बोर्ड दा रिपोर्ट आई फाइनेंशियल रिपोर्ट तैयार होई जिन्हों ये कहंदे सी बंद हो जाएगा ओ जल बोर्ड ने 178 करोड़ रुपए का प्रॉफिट होया ते बंद हो गए और ट्रक ए वाटर टैंक माफिया कांग्रेस से भाजपा के लीडर दी आमदना नाल दी नाल ही बिजली का भी ए लोग जो कहते हैं जी पैसा किसों होगा जो इतने भी उन्हें कहा हस्पताल दवाइयां खत्म नहीं होगा फिर आ गए पैसा कहां से आएगा क्योंकि दिल्ली तुम्हें पता कि दिल्ली जो सरकार और सीएम के पूरे इख्तियार नहीं हैं इसे तुहाडे सरी के मेयर के राय के हकों ना वर्खा दिल्ली के मुख्यमंत्री नालों ज्यादा ही होंगे ना वो थले पुलिस दिल्ली मुख्यमंत्री के मेयर के थले भाई पुलिस भी आती है तो उपरों हमेशा मोदी सरकार हर एक नुकताचीनी करती रहती है उसके बावजूद भी पिछे जहा महीना पहला केजरीवाल जी ने एक पुल इनागोरेट किया पुल का बजट पहली सरकार ने बनाया 421 करोड़ और 300 करोड़ च बनाता 300 करोड़ दो महीने पहला एक होर पुल सीगा बजट सीगा 147 करोड़ 247 करोड़ पुल 143 करोड़ च बनाता 104 करोड़ रुपया उतो बचाया ये तरीका है जनरेट करने का साढ़े पंजाब दे विच भी जो ये साड़ियाँ लीडर दियाँ जेबां च जा रहे हैं ना किहड़ा लीडर आ जिहदे मैं क्या करोड़ करोड़ तो समझते ही नहीं कुछ सैकड़े करोड़ों दियाँ प्रॉपर्टियां नहीं बनाई भी पैसा कितों जनता का पैसा सरकार के कोल कितों पैसा आता जी कोई कनेडा गवर्नमेंट नहीं भेजती सरकार नू गरीबा जनता का पैसा उन्होंने जेबां चों टैक्स लै लैके वो जिहड़ा इन्हां दे घरां च जांदा ये बादलों दियाँ 1,000 करोड़ दियाँ जायदादा बनिया हुई वो जनता का पैसा ये महाराजा अमरिंदर का पिछे जो कहते जो चीफ मिनिस्टर बन तो पहले ये हाल हो गया सी मेरा ख्याल शायद तुहानू पता होवे कि फाइनैंशियली बड़ी पोजिशन एक बार खराब हो गई सी अभीर जी हाँ कह रहे हैं हाँ और अज
ਅੱਜ ਉਹਨਾਂ ਦਾ ਮਹਾਰਾਜਾ ਸਾਹਿਬ ਦਾ 5 ਸਾਲ ਮੁੱਖ ਮੰਤਰੀ ਰਹਿਣ ਤੋਂ ਬਾਅਦ ਲੋਕ ਕਹਿੰਦੇ ਆ ਜੀ ਗਿਣਤੀ ਹੋਈ ਨਹੀਂ ਕਿੰਨੇ ਹਜ਼ਾਰਾਂ ਕਰੋੜ ਬਣਾਏ ਹੋਏ ਆ ਪਤਾ ਨਹੀਂ ਕਿੱਥੇ ਕਿੱਥੇ ਰੱਖੇ ਹੋਏ ਉਹ ਬੰਦ ਹੋਣਗੇ ਨਾ ਅੱਧੀ ਤਾਂ ਪ੍ਰੋਬਲਮ ਸਾਡੀ ਉਹਦੇ ਨਾਲ ਹੀ ਸੋਲਵ ਹੋ ਜਾਣੀ ਆ ਬਾਕੀ ਜਿਹੜੀ ਰਹਿੰਦੀ ਖੁੰਦੀ ਆ ਉਹ ਸੋਚ ਵਿਚਾਰ ਕਰਕੇ ਸਾਰੇ ਰਲ ਮਿਲ ਕੇ ਕਰ ਲਾਂਗੇ ਦੇਖੋ ਅੱਜ ਇਹਨਾਂ ਨੇ ਸਾਡੇ ਪਾਣੀ ਦਾ ਬੁਰਾ ਹਾਲ ਕਰਤਾ ਸਾਡਾ ਪਾਣੀ ਨਹੀਂ ਛੱਡਿਆ ਇੰਨਾ ਪੋਲਿਊਟਡ ਕਿ ਕਿਸੇ ਵੀ ਪਿੰਡ ਜਾ ਕੇ ਤੁਸੀਂ ਪਾਣੀ ਪੀਣ ਜੋਗੇ ਜਿਹੜੇ ਦਿੱਲੀ ਦੇ ਵਿੱਚ ਹਵਾ ਦਾ ਬੁਰਾ ਹਾਲ ਸੀ ਏਅਰ ਪੋਲਿਊਸ਼ਨ ਸੀ ਕੇਜਰੀਵਾਲ ਨੇ ਕਿਹਾ ਮੇਰੇ ਦਿੱਲੀ ਕੇ ਬੱਚੋਂ ਕੋ ਬਰੀਦਿੰਗ ਪ੍ਰੋਬਲਮ ਹੋ ਮੈਂ ਟੋਲਰੇਟ ਨਹੀਂ ਕਰੂੰਗਾ ਜਿੰਨੀ ਦੇਰ ਲੀਡਰ ਆਪਣੇ ਗਰੀਬਾਂ ਦੇ ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਨਹੀਂ ਨਾ ਸਮਝੇ ਉਨੀ ਦੇਰ ਉਹ ਲੀਡਰ ਨਹੀਂ ਹੋ ਸਕਦਾ ਪਿਛਲੇ ਕਈ ਸਾਲ ਤੋਂ 20-25 ਸਾਲ ਤੋਂ ਮੈਂ ਦੇਖ ਰਿਹਾ ਕਦੇ ਕਿਸੇ ਲੀਡਰ ਨੇ ਕੋਈ ਰਿਫੋਰਮ ਵਾਲਾ ਕੰਮ ਕੀਤਾ ਹੀ ਨਹੀਂ ਸੁਧਾਰਨ ਵਾਲਾ ਕੰਮ ਨਹੀਂ ਕੀਤਾ ਔਰ ਕਹਿ ਦਿੰਦੇ ਆ ਜੇ ਲੋਕ ਨਾਰਾਜ਼ ਨਾ ਹੋ ਜਾਏ ਜਾ ਕੇ ਕੋਰਟ ਸੇ ਆਰਡਰ ਲਿਆ ਇਹ ਸਾਰੇ ਹੀ ਹਾਲ ਦਿੱਲੀ 'ਚ ਵੀ ਹਾਲ ਹੈ ਪੰਜਾਬ ਦਾ ਬੜਾ ਹੀ ਹਾਲ ਹੈ ਕੋਰਟ ਤੋਂ ਆਰਡਰ ਲਿਆਓ ਅਸੀਂ ਲੋਕਾਂ ਨੂੰ ਨਾਰਾਜ਼ ਨਹੀਂ ਕਰਨਾ ਪਹਿਲਾ ਲੀਡਰ ਦੇਖਿਆ ਕੇਜਰੀਵਾਲ ਜਿਹਨੇ ਠੋਕ ਕੇ ਆਡ ਈਵਨ ਫਾਰਮੂਲਾ ਬਣਿਆ ਤਾ ਬੜੀ ਮੁੜ ਕੇ ਹਾਹਾਕਾਰ ਮਚਾ ਸੀ ਬੀਜੇਪੀ ਮੋਦੀ ਸਰਕਾਰ ਕਿ ਇਹ ਤਾਂ ਲੋਕ ਬੜੇ ਔਖੇ ਹੋਣਗੇ ਤੰਗ ਹੋਣਗੇ ਔਰ ਆਡ ਈਵਨ ਫਾਰਮੂਲਾ ਇੰਨਾ ਜ਼ਬਰਦਸਤ ਸਕਸੈਸ ਹੋਇਆ ਐਸਾ ਜ਼ਬਰਦਸਤ ਸਕਸੈਸ ਹੋਇਆ ਕਿ ਜਿਹੜਾ ਗੁਜਰਾਤ ਮਾਡਲ ਮੋਦੀ ਰੌਲਾ ਪਾਉਂਦਾ ਫਿਰਦਾ ਨਾ ਉਹ ਗੁਜਰਾਤ ਦੀ ਚੀਫ ਮਿਨਿਸਟਰ ਨੇ ਵੀ ਕਹਿਤਾ ਅਹਿਮਦਾਬਾਦ ਮੇ ਵੀ ਹਮ ਆਡ ਈਵਨ ਲਾਏਂਗੇ ਪੰਜਾਬ ਦੇ ਪਾਣੀ ਦਾ ਬੁਰਾ ਹਾਲ ਕਰਕੇ ਕੈਂਸਰ ਇਹ ਪਿਛਲੇ ਕਮ ਸੇ ਕਮ 15-20 ਸਾਲ ਤੋਂ ਕੈਂਸਰ ਆ ਇੰਨਾ ਬੁਰਾ ਹਾਲ ਹੋਇਆ ਪਿਆ ਉੱਥੇ ਕੈਂਸਰ ਦਾ ਨਾ ਤਾਂ ਅਮਰਿੰਦਰ ਨੇ ਉੱਥੇ ਕੋਈ ਕੈਂਸਰ ਹਸਪਤਾਲ ਬਣਾਇਆ ਨਾ ਹੀ ਇਹ ਬਾਦਲਾਂ ਨੇ ਕੋਈ ਬਣਾਇਆ ਉਹ ਅੱਜ ਪੰਜਾਬ ਤੋਂ ਕੈਂਸਰ ਟ੍ਰੇਨ ਜਾਂਦੀ ਹੈ ਰਾਜਸਥਾਨ ਇਲਾਜ ਕਰਾਉਣ ਲਈ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਨੂੰ ਰਾਜਸਥਾਨ ਭੇਜਣਾ ਪੈ ਰਿਹਾ ਇਲਾਜ ਕਰਾਉਣ ਦੇ ਵਾਸਤੇ ਇਹਨਾਂ ਨੇ ਫਿਰ ਸਕੀਮ ਇੱਕ ਬਣਾਈ ਕਿ ਜੇ ਅਸੀਂ ਕੈਂਸਰ ਪੇਸ਼ੈਂਟ ਨੂੰ ਏਡ ਦੇਵਾਂਗੇ ਹੁਣ ਪਿੱਛੇ ਜੇ ਕਹਿ ਰਹੇ ਸੀ 396 ਕਰੋੜ ਰੁਪਏ ਦਿੱਤੇ ਉਹ ਗਏ ਕਿਹਨੂੰ ਜੀ ਕਿਹਨੂੰ ਦਿੱਤੇ ਉਹ ਜਿਹੜੇ ਪ੍ਰਾਈਵੇਟ ਹਸਪਤਾਲ ਆ ਉਹਨਾਂ ਨੂੰ ਉਹ ਜੇ ਪ੍ਰਾਈਵੇਟ ਹਸਪਤਾਲ 'ਚ ਮਰੀਜ਼ ਜਾਂਦਾ ਨਾ ਉਹ ਕਹਿੰਦੇ ਆ ਜੀ 2.5 ਲੱਖ ਰੁਪਇਆ ਵੇਲਾ ਲੱਖ ਤਾਂ ਅਸੀਂ ਸਰਕਾਰ ਤੋਂ ਲੈ ਲਾਂਗੇ 1.5 ਲੱਖ ਤੋਂ ਦੇ ਦੇ ਉਹ ਵਿਚਾਰਾ ਗਰੀਬ ਜ਼ਮੀਨਾਂ ਜ਼ਮੂਨਾਂ ਵੇਚ ਕੇ ਲਿਆ ਕੇ 1.5 ਲੱਖ ਦਿੰਦਾ ਤਾਂ ਹੁੰਦਾ ਹੀ ਸ਼ਾਇਦ 1.5 ਲੱਖ ਹੀ ਹੈ ਉਹ ਲੱਖ ਰੁਪਇਆ ਤਾਂ ਇਹ ਜੋ ਬਾਦਲ ਕੇ ਦਿੰਦੇ ਆ ਪਤਾ ਨਹੀਂ ਅੱਧ ਪਹੁੰਚਦਾ ਕਿ 50%-60% ਕਿੰਨਾ ਇਹਨਾਂ ਜੇ ਪਹੁੰਚਾਤਾ 396 ਕਰੋੜ ਲਗਾਤਾ ਜੇ 396 ਕਰੋੜ ਦੇ ਨਾ ਕੈਂਸਰ ਹਸਪਤਾਲ 2-3 ਬਣ ਜਾਂਦੇ ਸੀ ਔਰ ਬੜਾ ਵਧੀਆ ਚੱਲਦਾ ਸੀ ਆ ਹੁਣ ਦਾ ਹਾਲ ਦੇਖ ਲਓ ਆ ਮੈਨੂੰ ਜੋਬਨ ਨੇ ਇੱਕ ਵੀਡੀਓ ਦਿਖਾਈ ਆ 2 ਦਿਨ ਪਹਿਲਾਂ ਗੁਰਦਾਸਪੁਰ ਦੇ ਵਿੱਚ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਸਟੇਜ ਤੇ ਬੈਠਾ ਇੱਕ ਕੋਈ ਉਹਨਾਂ ਦਾ ਉੱਥੋਂ ਦਾ ਅਕਾਲੀ ਦਲ ਦਾ ਲੀਡਰ ਕੋਈ ਹਲਕਾ ਇੰਚਾਰਜ ਕੇ ਕੀ ਨਾਮ ਆ ਜੀ ਉਹਦਾ ਲੋਧੀ ਨੰਗਲ ਸਟੇਜ ਤੇ ਉਪ ਮੁੱਖ ਮੰਤਰੀ ਨੂੰ ਕਹਿ ਰਿਹਾ ਬਾਦਲ ਸਾਹਿਬ ਬੜੀ ਦੇਰ ਸੇਵਾ ਕਰ ਲਈ ਰਗੜਦਿਆਂ ਨੂੰ ਹੋ ਗਏ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਹੀ ਦੇ ਦਿਓ ਤਾਂ ਕਿ ਮੈਂ ਇੰਡਸਟਰੀਆਂ ਦੇ ਨੂੰ ਟਾਈਟ ਟੂਟ ਕਰਕੇ ਆਪਣੇ ਇਲੈਕਸ਼ਨ ਯੋਗਤਾ ਦਾ ਲੜਨ ਯੋਗਤਾ ਦਾ ਬਣ ਜਾਂ ਇਹਦੋਂ ਵੱਡੀ ਸ਼ਰਮ ਵਾਲੀ ਕੀ ਗੱਲ ਆ ਉੱਥੇ ਬੈਠਾ ਉਪ ਮੁੱਖ ਮੰਤਰੀ ਹੱਸ ਰਿਹਾ ਚੂਲੀ ਪਰ ਪਾਣੀ 'ਚ ਡੁੱਬ ਮਰਨਾ ਜਾਣਾ ਚਾਹੀਦਾ ਤੇ ਇਹਨਾਂ ਦੇ ਲੀਡਰ ਕਹਿੰਦੇ ਆ ਉਹ ਪੋਲਿਊਸ਼ਨ ਬੋਰਡ ਉਹ ਪੋਲਿਊਸ਼ਨ ਕੰਟਰੋਲ ਬੋਰਡ ਜਿਹਦਾ ਡਿਊਟੀ ਆ ਇੰਡਸਟਰੀਅਲ ਵਾਟਰ ਦੀ ਪੋਲਿਊਸ਼ਨ ਨੂੰ ਚੈੱਕ ਕਰਨਾ ਇੰਡਸਟਰੀ ਦੀ ਪੋਲਿਊਸ਼ਨ ਚੈੱਕ ਕਰਨਾ ਉਹ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ ਇਹੋ ਜਿਹੇ ਚੇਅਰਮੈਨ ਬਣ ਕੇ ਬੈਠੇ ਆ ਜਿਸ ਦੇ ਕਰਕੇ ਉਹ ਬੁੱਢਾ ਨਾਲਾ ਦੇ ਵਿੱਚ ਪਾਣੀ ਨਹੀਂ ਜਹਿਰ ਜਾਂਦੀ ਆ ਇਹਨਾਂ ਲੋਕਾਂ ਦੇ ਕਰਕੇ ਅੱਜ ਸਾਡਾ ਪਾਣੀ ਦਾ ਬੁਰਾ ਹਾਲ ਹੋਇਆ ਪਿਆ ਓਏ ਇਹ ਬਾਦਲ ਕਹਿਣ ਜਿਹੜਾ ਦੱਸਦੇ ਹੋ
ਇਹ ਸਾਡੇ ਬੱਚੇ ਜਿਹੜੇ ਕੈਂਸਰ ਨਾਲ ਮਰੇ ਜਾ ਰਹੇ ਆ ਨਾ, ਇਹ ਤੁਹਾਡੇ ਇਲੈਕਸ਼ਨ ਦੇ ਫੰਡ ਇਕੱਠੇ ਕਰਨਾ ਸਾਡੇ ਬੱਚਿਆਂ ਦੀ ਲਾਸ਼ਾਂ ਤੇ ਨਾ ਕਰੋ। ਸ਼ਰਮ ਆਉਣੀ ਚਾਹੀਦੀ ਹੈ। ਇਹ ਜੋ ਹਾਲ ਹੋ ਗਿਆ, ਸਿਸਟਮ ਹੋ ਗਿਆ, ਇਹ ਤਾਂ ਹੁਣ ਤਾਂ ਪੈ ਗਿਆ ਪਾਣੀ ਸਿਰ ਤੋਂ ਉੱਪਰੋਂ ਹੀ ਪੱਗ ਗਿਆ। ਹੁਣ ਦੇਖੋ, ਮੇਰਾ ਖਿਆਲ ਮੈਂ ਟਾਈਮ ਥੋੜ੍ਹਾ ਜ਼ਿਆਦਾ ਹੀ ਲੱਗਿਆ। ਹੁਣ ਦੇਖੋ, ਅੱਜ ਇਹ ਮੌਕਾ ਜੀ ਸਾਡੇ ਹੱਥ 'ਚ, ਕਿੰਨੇ ਕੁ ਦਿਨ ਰਹਿ ਗਏ? 300, ਪੌਣੇ 300 ਦਿਨ ਰਹਿ ਗਏ। ਅਤੇ ਪੌਣੇ 300 ਦਿਨ ਦੇ ਵਿੱਚ ਇਹ ਮਤਲਬ ਕਿ ਇਕੱਲਾ ਇਹ ਨਾ ਸੋਚੀਏ ਕਿ ਜਿਹੜੇ ਪੰਜਾਬ ਦੇ ਵਿੱਚ ਬੈਠੇ ਆ ਉਹਨਾਂ ਨੇ ਕੰਮ ਕਰਨਾ। ਅੱਜ ਸਾਨੂੰ ਵੀ ਤੁਹਾਨੂੰ ਸਭ ਨੂੰ ਦਰਦ ਆ, ਅਤੇ ਤਾਂ ਹੀ ਤੁਸੀਂ ਇੱਥੇ ਆਏ। ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੇ ਵੱਲੋਂ ਜੋ ਤੁਹਾਡੇ ਕੋਲੋਂ ਬਣਦਾ ਉਹ ਕਰੋ, ਔਰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਕਿ ਮੈਂ ਕੀ ਕਰ ਸਕਦਾ। ਆਪਣੇ ਆਪ ਤੋਂ ਪੁੱਛੋ, ਤੁਹਾਨੂੰ ਜਵਾਬ ਆ ਜਾਊਗਾ ਤੁਸੀਂ ਕੀ ਕਰ ਸਕਦੇ ਹੋ, ਔਰ ਜੋ ਜੋ ਤੁਸੀਂ ਕਰ ਸਕਦੇ ਹੋ ਪਿੱਛੇ ਨਾ ਹਟਿਓ। ਔਰ ਇੱਕ ਗੱਲ ਮੈਨੂੰ ਇਹ ਦੱਸੋ, ਪੰਜਾਬ ਦਾ ਸੁਧਾਰ ਕਿਹਨੇ ਕਰਨਾ? ਆਮ ਆਦਮੀ ਪਾਰਟੀ ਦਾ ਜ਼ਰੀਆ ਸੁਧਾਰ ਕਿਹਨੇ ਕਰਨਾ? ਆਪਣੇ ਆਪ। ਭੈਣ ਜੀ ਦੀ ਬਿਲਕੁਲ ਗੱਲ ਸਹੀ ਆ। ਸਾਰੇ ਇਹ ਸੋਚੋ ਮੈਂ ਕਰਨਾ, ਮੈਂ ਬਸ ਮੈਂ ਹੀ ਕਰਨਾ। ਜਿਸ ਦਿਨ ਆਪਣੇ ਜੋ ਅਪਰੋਚ ਆ ਗਈ ਨਾ ਕਿ ਮੈਂ ਕਰਨਾ, ਸਾਨੂੰ ਉਹਦਾ ਜ਼ਰੀਆ ਵੀ ਲੱਭ ਜੂਗਾ, ਸਾਨੂੰ ਉਹਦੇ ਤਰੀਕੇ ਵੀ ਲੱਭ ਜਾਣਗੇ, ਆਪਣੇ ਆਪ ਲੱਭ ਲਾਂਗੇ। ਔਰ ਇਹ ਪੂਰੇ ਪੌਣੇ 300 ਦਿਨ ਇੱਕ ਇੱਕ ਦਿਨ ਆਪਾਂ ਸੋਚ ਕੇ ਕਰੀਏ ਕਿ ਅੱਜ ਮੈਂ ਕੀ ਕੀਤਾ। ਤਾਂ ਜਦੋਂ ਆਪਾਂ ਪੂਰੇ ਜੋਸ਼ਾ ਖਰੋਸ਼ ਨਾਲ ਲੱਗੇ ਨਾ, ਮੈਨੂੰ ਇਸ ਵਿੱਚ ਕੋਈ ਡਾਊਟ ਨਹੀਂ, ਕੋਈ ਸ਼ੱਕ ਨਹੀਂ ਕਿ ਆਪਾਂ ਪੰਜਾਬ ਨੂੰ ਸੁਧਾਰ ਕੇ ਹਟਾਂਗੇ, ਇਹ ਭ੍ਰਿਸ਼ਟ ਸਿਸਟਮ ਨੂੰ ਕੱਢ ਕੇ ਬਾਹਰ ਮਾਰਾਂਗੇ, ਔਰ ਇੱਕ ਫਿਰ ਵਾਪਸ ਖੁਸ਼ਹਾਲ ਪੰਜਾਬ, ਹਰਿਆ ਭਰਿਆ ਪੰਜਾਬ ਵਾਪਸ ਰੱਖਿਆ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।